जस टीवी देख रहे हो तुम, मैं के पी सिंह तुहाडा स्वागत करदा। सिटी सेंटर घोटाला, ये बोतल चो जिन एक बार फिर बाहर आ गया है। इस घोटाले के विचाले इल्जाम तराशियां का दौर एक बार फिर शुरू हो गया। क्लोजर रिपोर्ट है जी, उस से सारा कुछ तय होना सीगा, तो उसके विचाले सवाल उठ खड़ा होया कि विजिलेंस के सबका एस एस पी नूं धमकियां दित्तियां जा रही है क्या। इस करके उन्होंने अदालत में पटीशन दाखिल कर दी हैगी है, केस अदालत में पहुँच गया है, इससे सियासत भी शुरू हो गई है। तो इस करके इस सियासत ने सवाल खड़ा कर दिता है घोटाले के सेंटर से क्यों खिचड़ी है कोई। स्कैम ते सियासत हो रही है, अज बहस इस लिए कर रहे हैं, टू द पॉइंट में बहस इसलिए कर रहे हैं कि लुधियाना सिटी सेंटर घोटाला मामले में विजिलेंस के सबका एस एस पी का बयान आया, मामला रद्द करने मेरे ते दबाव पाया जा रहा है। कंवरजीत सिंह संधु ने यह गल कही है। कंवरजीत ने अदालत में खुद को सुरक्षा दिए जाने की मांग की है। घोटाले की सुनवाई पंजाब तो बाहर की जाए, सियासत शुरू हो गई है। सिमरजीत बैंस वो भी इस एक धिर हैगी है। इस मामले से शिकायतकर्ता पिछे सियासत है, रवनीत सिंह विट्टू ने किया, वो कैप्टन अमरिंदर सिंह सपोर्ट कर रहे हैं। तो मामले तो ज़्यादा कुछ नहीं कह सकते, ये अकाली दल के एम पी प्रोफेसर प्रेम सिंह चंदू मास्टर कह रहे हैं। अदालत में मामले की अगली सुनवाई हूँ 26 जुलाई में होगी। सियासत क्या की रही है, पहले सुन लीजिए। अब पड़ोसी कुछ ने किया है, पुलिस ने उस केस में कैंसिलेशन रिपोर्ट दे दी है। इन्होंने अपील लगाई है कि बिफोर एक्सेप्टिंग और रिजेक्टिंग द कैंसिलेशन रिपोर्ट मेरे को सुना जाए। वो कोर्ट ने हमारी एप्लीकेशन को एडमिट करने के बाद दूसरी पार्टी को क्यू सभी को नोट्स कर दिया है। वो उसकी डेट 26 जुलाई है, वो उसमें पेश होंगे और अपना रिप्लाई देंगे। सुरक्षा की उनको एप्रीहेंशन है कि जब भी आपको सम्मन आए कैंसिलेशन के, आप उसको एक्सेप्ट कराएं। वो कहते हैं कि मैंने फेयर डीलिंग ही है, जो असल बात है मैं वही कोर्ट को बताना चाहता हूं। मैं एक आज लेटर लिखने जा रहा हूं सुप्रीम कोर्ट के चीफ जस्टिस साहब को, पंजाब एंड हरियाणा हाई कोर्ट के चीफ जस्टिस साहब को, कि ये केस पंजाब से तुरंत तब्दील किया जाए, इस केस को तब्दील करते हुए पंजाब के बाहर किसी अदालत में भेजा जाए, ताकि जो लोगों ने ठगी लगाई है, जिन लोगों ने करप्शन की है, उनको सजा मिल सके। और जो जस्टिस लोहोटी अवार्ड है तकरीबन 12,000 करोड़ रुपया, तो पंजाब के वो सरकारी खजाने पे बोझ ना डाल सके। तो हम कबलजीत सिंह संधू जो फॉर्मर एसएसपी विजिलेंस हैं, हम हमारी पार्टी और सरदार सुखपाल सिंह खैरा से मेरी बात हुई है, तो हम उनकी सपोर्ट करेंगे। जो गल है भी जरा लुधियाना सिटी सेंटर दे जो खुलासे ने कमर संधु नु मेरा हाल ज़्यादा पता होगा, क्योंकि उत्थे रहे ने, केस नु जीतते रहे ने, ते इहदे च की सच है की है तां उही दस सकदे ने। इहदे नाल सानू इस बारे बहुता सवाल इस बहस के एक ही पुछांगे। सवाल यह पुछांगे कि सिटी सेंटर घोटाले में नवे इल्जामों ने किस दिन मुश्किलों बताईया, इस सवाल से चर्चा करांगे। खास पैनल साडा मौजूद है, तुहाडा तारफ करा रहे हैं विक्रमजीत सिंह सीनियर पत्रकार ने। विक्रमजीत सिंह तुहाडा बहुत स्वागत है। जगमोहन सिंह पट्टी ये सीनियर एडवोकेट ने, पट्टी साहब तुहाडा बहुत स्वागत है। कांग्रेस की कुर्सी खाली पई है, पता नहीं क्यों नहीं खाली पई, इन्होंने कहा सीगा मैं आऊँगा, तरस संधु वाले ने नहीं आए, जे आ जाएंगे तो स्वागत भी कर देवे। अमरिंदर सिंह श्रोमणी अकाली दल तो, अमरिंदर सिंह तुहाडा बहुत स्वागत है। नील गर्ग आम आदमी पार्टी तो, तुहाडा भी बहुत स्वागत है। सब तो पहला सवाल अमरिंदर सिंह जी तुहानू करना चाहूँगा। अमरिंदर सिंह जी, फ्रेंडशिप मैच खेडते पे हो तुसीं? नहीं, फ्रेंडशिप मैच असीं क्यों खेडांगे जी, असीं तां चाहुंदे आ कि जो भी सच्चाई है सामने आवे। तो फ्रेंड्स ये तो हूँ एक गोल मोल जवाब जो दें, तुम भी इतने दें, चंदू महरा साहब भी कई आते हैं, मैंने कोई ज़्यादा पता नहीं है। पता तो आफ्टरऑल जिन्होंने इन्वेस्टिगेशन की उन्होंने ज़्यादा पता होएगा ना, कॉमन असी तो बाहर बैठे हैं, सूँ की पता भी की तथ्य ने, पर जो भी सच्चाई है वो सामने आनी चाहिए है। जोड़े भी बंदे दोषी है जे है तो उन्होंने सज़ा मिलनी चाहिए है, पर विदोषियों भी सज़ा नहीं मिलनी चाहिए। ये भी नाल एक तथ्य है कि भी जे पोलीटिकली मोटीवेटेड कुछ चल रहा है तो वो एटलीस्ट कोर्ट के नहीं चलना चाहिए, उ जो लीगल एविडेंस है। सिटी सेंटर घोटाला तो नहीं पोलीटिकल मोटीवेटेड है? नहीं, घोटाला होया पुलिस के हिसाब नाल, घोटाला होया वैसे पुलिस के हिसाब नाल तो मोटीवेटेड नहीं है। नहीं, घोटाला होया वैसे एज पर पब्लिक वर्शन तो होया ही है, हुन बाकी का जिहड़ा दसणगे तथ्य दसणगे जिहड़े पुलिस के साहब। इन्हां कोल जवाब तो है नहींगा, ਤੁਸੀਂ ਵਾਰ ਵਾਰ ਸਵਾਲ ਚੁੱਕਦੇ ਹੋ, ਫਰੈਂਡਸ਼ਿਪ ਮੈਚ ਖੇਡਦੇ ਪਏ ਆ, ਤੁਹਾਨੂੰ ਇਹੀ ਸਵਾਲ ਬਚਿਆ ਤੁਹਾਡੇ ਕੋਲ ਨੀਲ ਗਰਗ ਸਾਹਿਬ? ਉਹ ਤਾਂ ਕਹਿੰਦੇ ਸਾਨੂੰ ਪਤਾ ਹੀ ਕੁਛ ਨਹੀਂ। ਕੇਪੀ ਜੀ ਸਾਰੇ ਤੋਂ ਪਹਿਲਾਂ ਤਾਂ ਇਹ ਬੇਸਿਕਲੀ ਕੁਛ ਬੋਲ ਸਕਦੇ ਨਹੀਂ ਹੈ। ਮੈਂ ਤੁਹਾਨੂੰ ਇੱਕ ਪਹਿਲਾਂ ਦੱਸ ਦਿਆਂ ਕਿ ਪੰਜਾਬੀਆਂ ਦੀ ਬਦਕਿਸਮਤੀ ਹੈਗੀ ਹੈ ਕਿ ਅਸੀਂ ਦੁੱਧ ਦੀ ਰਾਖੀ ਬਿੱਲੀ ਬਿਠਾ ਲਈ ਹੈ।
ਤੇ ਪੰਜਾਬ ਅਸੀਂ ਤੇ ਪਹਿਲੇ ਦਿਨ ਤੋਂ ਇਹ ਕਹਿੰਦੇ ਆ ਰਹੇ ਹਾਂ ਜਿਹੜਾ ਬਾਦਲ ਪਰਿਵਾਰ ਹੈਗਾ ਤੇ ਕੈਪਟਨ ਪਰਿਵਾਰ ਹੈਗਾ ਇਹ ਫਰੈਂਡਲੀ ਮੈਚ ਖੇਡ ਰਹੇ ਆ ਘਿਓ ਖਿਚੜੀ ਇੱਕੋ ਹੀ ਹੈਗੇ ਆ ਅੱਜ ਜੇਕਰ ਜਾਂਚ ਅਧਿਕਾਰੀ ਜਿਹੜੇ ਸਾਬਕਾ SSP ਸੀ ਜਿਨ੍ਹਾਂ ਨੇ ਇਹ FIR ਦਰਜ ਕੀਤੀ ਸੀ ਕਮਲਜੀਤ ਸਿੰਘ ਸੰਧੂ ਹੋਰਾਂ ਤੇ ਜੇ ਅੱਜ ਉਹ ਅਦਾਲਤ ਦੇ ਵਿੱਚ ਜਾ ਕੇ ਕਹਿ ਰਹੇ ਨੇ ਇੱਕ ਇੰਨਾ ਜ਼ਿੰਮੇਵਾਰ ਅਫਸਰ ਕਹਿ ਰਿਹਾ ਤੇ ਇਹਦੇ ਪਿੱਛੇ ਨੈਚੁਰਲੀ ਕੋਈ ਨਾ ਕੋਈ ਯਾਨੀ ਕਿ ਤੱਥ ਤੇ ਜ਼ਰੂਰ ਹੈਗੇ ਆ ਕਿਉਂਕਿ ਇਸ ਜਿਹੜਾ ਘੁਟਾਲੇ ਜਿਹੜਾ ਸਿਟੀ ਸੈਂਟਰ ਘੁਟਾਲਾ ਹੈ ਬਹੁਤ ਵੱਡਾ ਘੁਟਾਲਾ ਹੋਇਆ ਔਰ ਤੁਸੀਂ ਮਤਲਬ ਦੇਖੋ ਕਿ 42 ਕਿਲੋ ਦਾ ਯਾਨੀ ਕਿ ਉਸ ਟਾਈਮ ਤੇ ਜਿਹੜਾ ਚਲਾਨ ਪੇਸ਼ ਕੀਤਾ ਸੀ ਵਿਜੀਲੈਂਸ ਨੇ ਅਦਾਲਤ ਦੇ ਵਿੱਚ ਤੇ ਉਸ ਅਦਾਲਤ ਦੇ ਵਿੱਚ ਜਦੋਂ ਇਹਨਾਂ ਨੇ ਚਲਾਨ ਪੇਸ਼ ਕੀਤਾ ਤੇ ਲੇਕਿਨ ਜਿਹੜੇ ਪਹਿਲੇ 5 ਸਾਲ ਤੇ ਕੈਪਟਨ ਬਾਦਲ ਸਾਹਿਬ ਦੇ ਚਲੇ ਗਏ ਜਿਹੜੇ ਅਗਲੇ 5 ਸਾਲ ਸੀ ਉਹਨਾਂ ਨੇ ਵੇਖਿਆ ਕਿ ਮਾਹੌਲ ਸਾਡੇ ਖਿਲਾਫ ਹੋ ਰਿਹਾ ਆਉਣ ਵਾਲੇ ਦਿਨਾਂ 'ਚ ਅਸੀਂ ਸਾਡੀ ਸਰਕਾਰ ਆ ਨਹੀਂ ਸਕਦੀ ਤੋ ਇਹ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਆਖਰੀ ਸਾਲਾਂ ਦੇ ਵਿੱਚ ਬਾਦਲ ਪਰਿਵਾਰ ਦਾ ਤੇ ਕੈਪਟਨ ਪਰਿਵਾਰ ਦਾ ਸਮਝੌਤਾ ਹੋਇਆ ਅੱਜ ਉਸੇ ਸਮਝੌਤੇ ਦਾ ਜਿਹੜਾ ਨਤੀਜਾ ਅਸੀਂ ਸਾਰੇ ਪੰਜਾਬੀ ਜਿਹੜੇ ਆ ਉਹ ਭੁਗਤ ਰਹੇ ਆ ਕੈਂਸਲੇਸ਼ਨ ਰਿਪੋਰਟ ਉਸ ਤਰ੍ਹਾਂ ਪਾਏਗੀ ਜਿਹੜੀ ਉਹੀ ਵੀ ਸਮਝੌਤੇ ਦੀ ਗਵਾਹੀ ਕੌਣ ਭਰੂਗਾ ਆਮ ਆਦਮੀ ਪਾਰਟੀ ਬਿਲਕੁਲ ਮੈਂ ਤੁਹਾਨੂੰ ਮਤਲਬ ਤੱਥ ਬਿਲਕੁਲ ਸਾਡੇ ਸਾਹਮਣੇ ਆ ਤੁਹਾਨੂੰ ਬਹੁਤ ਚੀਜ਼ ਮੈਂ ਯਾਨੀ ਕਿ ਤੁਹਾਨੂੰ ਪ੍ਰੂਵ ਕਰ ਦਿਆਂਗਾ ਕਿ ਵਾਕਈ ਜਿਹੜਾ ਹੈਗਾ ਇਹ ਮਿਲੀ ਜੁਲੀ ਸਰਕਾਰ ਚੱਲ ਰਹੀ ਹੈ ਕੈਪਟਨ ਸਾਹਿਬ ਤੇ ਸਿਰਫ ਚਿਹਰਾ ਹੈਗੇ ਆ ਤੇ ਪਿੱਛੇ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਸਰਕਾਰ ਚੱਲਦੀ ਉਹ ਅੱਜ ਵੀ ਬਾਦਲਾਂ ਦੀ ਚੱਲਦੀ ਹੈ ਈਵਨ ਤੁਸੀਂ ਕਾਂਗਰਸ ਦੇ MLA ਵੇਖ ਲਓ ਉਹ ਰੋਂਦੇ ਆ ਕਿ ਸਾਡੀ ਨਹੀਂ ਸੁਣੀ ਜਾਂਦੀ ਜਿੰਨੀ ਜਥੇਦਾਰਾਂ ਦੀ ਅੱਜ ਵੀ ਸੁਣੀ ਜਾਂਦੀ ਹੈਗੀ ਹੈ ਤੁਸੀਂ ਮੈਨੂੰ ਦੱਸੋ ਜਦੋਂ ਕੈਂਸਲ ਉਹੀ ਜਿਹੜੀ ਵਿਜੀਲੈਂਸ ਜਿਹਨੇ 42.5 ਕਿਲੋ ਦਾ ਚਲਾਨ ਪੇਸ਼ ਕੀਤਾ ਉਸ ਦੇ ਥਰੂ ਹੀ ਪ੍ਰੈਸ਼ਰ ਪਾ ਕੇ ਕੈਂਸਲੇਸ਼ਨ ਰਿਪੋਰਟ ਜਿਹੜੀ ਹੈ ਸਬਮਿਟ ਕੀਤੀ ਲੇਕਿਨ ਉਸ ਵਕਤ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਸਾਬਕਾ ਜੱਜ ਸੀ ਜਿਹੜੇ ਮਿਸਟਰ ਲਹੋਟੀ ਉਹਨਾਂ ਨੇ 16 ਨਵੰਬਰ 2016 ਨੂੰ ਜਿਹੜਾ ਹੈਗਾ ਇੱਕ ਅਵਾਰਡ ਪਾਸ ਕੀਤਾ ਸੀ ਉਹ ਕਹਿੰਦੇ ਵੀ ਜੇਕਰ ਇਹ ਕੇਸ ਵਾਪਸ ਲੈ ਲਿਆ ਜਾਂਦਾ ਹੈਗਾ ਤੇ ਜਾਂ ਇਹ ਕੇਸ ਸਰਕਾਰ ਹਾਰ ਜਾਂਦੀ ਹੈਗੀ ਹੈ ਤਾਂ ਪੰਜਾਬ ਨੂੰ 12,000 ਕਰੋੜ ਰੁਪਏ ਦਾ ਨੁਕਸਾਨ ਹੋਏਗਾ ਇਹਦਾ ਨੁਕਸਾਨ ਕੌਣ ਭਰੇਗਾ ਬਾਦਲ ਪਰਿਵਾਰ ਭਰੇਗਾ ਕਿਉਂਕਿ ਨੈਚੁਰਲੀ ਜਿਨ੍ਹਾਂ ਦੇ ਮਿਲਜੁਲ ਕੇ ਸਰਕਾਰ ਚੱਲ ਰਹੀ ਹੈ ਜਾਂ ਕੈਪਟਨ ਪਰਿਵਾਰ ਭਰੇਗਾ ਜਿਨ੍ਹਾਂ ਦੇ ਪੈਰਾਂ ਨੂੰ ਸੇਕ ਲੱਗਣਾ ਸੀ ਉਹ ਸੇਕ ਨੂੰ ਹਟਾਇਆ ਗਿਆ ਅਮਰਿੰਦਰ ਸਿੰਘ ਜੀ ਹੁਣ ਕੀ ਜਵਾਬ ਦੋਗੇ ਤੁਸੀਂ ਨਹੀਂ ਇਹ ਤਾਂ ਇਹਨਾਂ ਦੀ ਇੱਕ ਵਿਸ਼ਫੁਲ ਥਿੰਕਿੰਗ ਹੈ ਮੈਂ ਤਾਂ ਇਹ ਕਹਾਂਗਾ ਕਿ ਵੀ ਮਿਲੀ ਜੁਲੀ ਆਪਣੇ ਫਰੈਂਡਲੀ ਮੈਚ ਹੈ ਐਸਾ ਕੁਛ ਨਹੀਂ ਹੈ ਫਰੈਂਡਲੀ ਮੈਚ ਵਾਲਾ ਕੋਈ ਕੰਮ ਨਹੀਂ ਹੈ ਉਹ ਕਾਂਗਰਸ ਦੀ ਆਪਣੀ ਸਰਕਾਰ ਹੈ ਉਹਨਾਂ ਦੀ ਆਪਣੀ ਆਈਡੀਓਲੋਜੀ ਹੈ ਅਕਾਲੀ ਦਲ ਨਾਲ ਉਹਨਾਂ ਦਾ ਫਰੈਂਡਲੀ ਤਾਂ ਹੋ ਹੀ ਨਹੀਂ ਸਕਦਾ ਇਹ ਹੁਣ ਇਹਨਾਂ ਦੇ ਹੱਥ ਕੁਛ ਲੱਗਿਆ ਨਹੀਂ ਹੈ ਤਾਂ ਇਹ ਫਰੈਂਡਲੀ ਮੈਚ ਕਹਿਣ ਲੱਗ ਗਏ ਜੇ ਇਹਨਾਂ ਦੀ ਸਰਕਾਰ ਆ ਜਾਂਦੀ ਫਿਰ ਇਹਨਾਂ ਨੇ ਚਲੋ ਇਹਨਾਂ ਨੂੰ ਛੱਡ ਦਿਓ ਤੁਸੀਂ ਪੰਜਾਬ ਨੂੰ ਨੁਕਸਾਨ ਹੋ ਰਿਹਾ ਨਹੀਂ ਜੇਕਰ ਮਤਲਬ ਉਸਨੂੰ ਡਿਫੀਟ ਪੰਜਾਬ ਨੂੰ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕੌਣ ਕਰੂਗਾ ਕੀ ਪਤਾ ਹੋ ਵੀ ਰਿਹਾ ਕਿ ਨਹੀਂ ਹੋ ਰਿਹਾ ਕਿ ਬਿਲਡ ਅਪ ਹੀ ਕੀਤਾ ਹੋਇਆ ਕਿਲੋ ਦਾ ਚਲਾਨ ਪੇਸ਼ ਹੋਇਆ ਤੇ ਉਹ ਖਾਲੀ ਕਾਗਜ਼ਾਂ ਤੇ ਥੋੜਾ ਪੇਸ਼ ਹੋਇਆ ਆਖਿਰ ਕੋਈ ਇੱਥੇ ਲਿਖੀ ਗਿਆ ਨਾ ਉਹਨਾਂ ਤੇ ਅਗਰ ਜੇ ਉਹਨਾਂ ਨੂੰ ਚੰਗੀ ਤਰ੍ਹਾਂ ਵਾਚਿਆ ਕਾਂਗਰਸ ਨੇ ਅਕਾਲੀ ਦਲ ਨੇ ਜਾਂ ਆਮ ਆਦਮੀ ਪਾਰਟੀ ਨੇ ਜਾਂ ਕਿਸੇ ਵੀ ਹੋਰ ਪਾਰਟੀ ਨੇ ਵਾਚਿਆ ਤਾਂ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ ਔਰ ਇਹ ਤੱਥ ਨੇ ਇਹ ਤੱਥਾਂ ਤੋਂ ਕਿਵੇਂ ਭਾਈ ਸਕਦੇ ਨੇ ਔਰ ਉਹਨਾਂ ਤੱਥਾਂ ਨੂੰ ਪੰਜਾਬ ਦੇ ਲੋਕਾਂ ਨਾਲ ਦੇ ਸਾਹਮਣੇ ਲਿਆਉਣਾ ਚਾਹੀਦਾ ਪੰਜਾਬ ਦੀ ਭੋਲੀ ਭਾਲੀ ਜਨਤਾ ਨਾਲ ਇਹ ਜਿਹੜਾ ਖਿਲਵਾੜ ਨਹੀਂ ਹੋਣਾ ਚਾਹੀਦਾ ਔਰ ਇਹ ਜਿਹੜੀ ਹੈ ਸਾਡੀ ਨੈਤਿਕ ਜ਼ਿੰਮੇਵਾਰੀ ਆਮ ਲੋਕਾਂ ਦੀ ਵੀ ਹੈ ਆਮ ਲੋਕਾਂ ਨੂੰ ਬੋਲਣ ਇਸ ਲਈ ਨਹੀਂ ਦਿੱਤਾ ਜਾਂਦਾ ਕਿਉਂਕਿ ਪੋਲੀਟੀਕਲ ਟੈਰਰਿਜ਼ਮ ਜਿਹੜਾ ਨਾ ਉਹ ਬੜਾ ਸਟਰੋਂਗ ਹੈ ਇਸ ਵੇਲੇ ਔਰ ਪੋਲੀਟੀਕਲ ਟੈਰਰਿਜ਼ਮ ਨੇ ਈਵਨ ਸਾਡਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਉਹਨੂੰ ਵੀ ਕਮਜ਼ੋਰ ਕਰ ਦਿੱਤਾ ਅਗਰ ਜੇ ਮੈਂ ਇਹ ਕਹਾਂ ਬਈ ਜੇ ਤੁਸੀਂ ਕਿਸੇ ਵੀ ਫਿਰ ਕੇਸ ਬਾਹਰ ਜਾਣਾ ਚਾਹੀਦਾ ਜੇ ਤੁਸੀਂ ਕਹਿ ਰਹੇ ਹੋ ਜੜੀ ਸਿਸਟਮ ਸਾਡਾ ਕਮਜ਼ੋਰ ਹੈ ਇੱਕ ਵਾਰ ਤੁਸੀਂ ਕਹਿ ਰਹੇ ਹੋ ਕਿ ਇਹ ਸਿਆਸਤਦਾਨ ਆਪਦੇ ਤਰੀਕੇ ਨਾਲ ਚਲਾ ਰਿਹਾ ਪੰਜਾਬ ਦੀ ਜਨਤਾ ਨੂੰ ਸਾਰਾ ਕੁਝ ਪਤਾ ਲੱਗਣਾ ਚਾਹੀਦਾ ਆ ਰਿਹਾ ਨੀਲ ਕਰਨ ਇਹਨਾਂ ਦਾ ਕੇਸ ਬਾਹਰ ਲਿਜਾਣਾ ਚਾਹੀਦਾ ਫਿਰ ਸਿਮਰਜੀਤ ਬੈਂਸ ਦੀ ਮੰਗ ਕਰ ਰਹੇ ਜੇ ਕੇਸ ਬਾਹਰ ਵੀ ਜਾਂਦਾ ਤਾਂ ਸਿਮਰਜੀਤ ਸਿੰਘ ਮਾਨ ਜੀ ਨੂੰ ਘੱਟੋ ਘੱਟ ਇਸ ਗੱਲ ਦਾ ਗੌਰ ਫਰਮਾਉਣਾ ਚਾਹੀਦਾ ਹੈ ਵੀ ਉਹਨਾਂ ਨੂੰ ਇਹ ਜਿਹੜੀ ਅਰਜ਼ੀ ਹੈ ਉਸ ਓਨਰੇਬਲ ਸੁਪਰੀਮ ਕੋਰਟ ਹੀ ਲਗਾਉਣੀ ਪਏਗੀ ਕਿਉਂਕਿ ਸਾਡੇ ਚੀਫ ਜਸਟਿਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕੋਲ ਪੰਜਾਬ ਵਿੱਚੋਂ ਕੇਸ ਬਾਹਰ ਭੇਜਣ ਦਾ ਕੋਈ ਅਖਤਿਆਰ ਨਹੀਂ ਇਹ ਅਖਤਿਆਰ ਸਿਰਫ ਓਨਰੇਬਲ ਸੁਪਰੀਮ ਕੋਰਟ ਕੋਲ ਹੀ ਹੈ ਦੂਜੀ ਚੀਜ਼ ਇਹ ਹੈ ਅਗਰ ਜੇ ਇਹ ਕੇਸ ਕਿਸੇ ਤਰ੍ਹਾਂ ਵੀ ਬਾਹਰ ਜਾਂਦਾ ਹੈ ਤਾਂ ਕਿਸ ਤਰ੍ਹਾਂ ਦੀ ਹੰਟਿੰਗ ਹੁੰਦੀ ਹੈ ਮੈਂ ਇੱਕ ਹੰਟਿੰਗ ਸ਼ਬਦ ਕਲੀਅਰਲੀ ਯੂਜ਼ ਕਰ ਰਿਹਾ ਕਿ ਪੋਲੀਟਿਕਸ ਨੇ ਜਿਹੜਾ ਜੁਡੀਸ਼ੀਅਲ ਸਿਸਟਮ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਇੰਨਾ ਖਾ ਲਿਆ ਉਸ ਸਿਸਟਮ ਨੂੰ ਕਿ ਜਿਹੜੀ ਪ੍ਰੀਡਿਕਸ਼ਨ ਸੀਗੀ 1930 ਦੀ ਵਿਨਸਨ ਚਰਚਲ ਦੀ ਦੈਨ ਪ੍ਰਾਈਮ ਮਿਨਿਸਟਰ ਆਫ ਬ੍ਰਿਟੇਨ ਹੀ ਸੈਡ ਦੀ ਗੈਮਿਟ ਆਫ ਸਰਵਿਸਿਜ਼ ਐਸਟੈਬਲਿਸ਼ਡ ਬਾਏ ਅਸ ਦੈਟ ਇਜ਼ ਜੁਡੀਸ਼ੀਅਲ ਨੰਬਰ 1 ਨੰਬਰ 2 ਮੈਡੀਕਲ ਨੰਬਰ 3 ਰੇਲਵੇਜ਼ ਨੰਬਰ 4 ਪਬਲਿਕ ਵਰਕਸ ਡਿਪਾਰਟਮੈਂਟ ਵਿਲ ਪੈਰਿਸ਼ ਦੀ ਵਰਡਸ ਆਰ ਪੈਰਿਸ਼ ਐਂਡ ਵੀ ਆਰ ਆਬਜ਼ਰਵਿੰਗ ਦਿਸ ਇਹ ਸਿਸਟਮ ਜਿਹੜਾ ਗੱਲ ਕਹੀ ਹੈ ਪੈਰਿਸ਼ ਹੋ ਕੇ ਰਹਿ ਗਿਆ ਤੁਸੀਂ ਗੱਲ ਕਹੀ ਹੈ ਕਿ ਪੋਲਿਟਿਕਸ ਨੇ ਜੁਡੀਸ਼ੀਅਲ ਸਿਸਟਮ ਨੂੰ ਖਾ ਲਿਆ ਬਿਲਕੁਲ ਠੀਕ ਹੈ ਮੈਂ ਤੁਸੀਂ ਇਸ ਗੱਲ ਤੇ ਕਾਇਮ ਹੋ ਮੈਂ ਇਸ ਗੱਲ ਤੁਹਾਡੇ ਖਿਲਾਫ ਮੁਕਦਮਾ ਨਹੀਂ ਹੋ ਸਕਦਾ ਹੋ ਜਾਏ
मेरे को सबूत ने इस चीज के जस्टिस एच आर खन्ना उस वेले जदों उन्होंने प्रधानमंत्री इंदिरा गांधी के उत्ते एक वर्डिक्ट दिता सी ते उन्होंने की ज्यादती हुई या की न्याय होया ए हिंदुस्तान की सारी जनता नूं चलो एक छोटा ब्रेक लेने ब्रेक तो बाद वापस आवांगे ब्रेक तो बाद वापस आवांगे विक्रमजीत हरवी साडे नाल है कि क्लोजर रिपोर्ट की स्क्रिप्ट ते पिछे कौन हैगा सवाल यह हैगा सवाल यह भी हैगा कि वह खिचड़ी कौन हैगा सवाल यह भी हैगा कि वह खिचड़ी वाली गल जिहड़े इल्जाम लगा रहे हैगे आ उस दे विच सच की हैगा जां सिर्फ सियासी इल्जाम तराशी हैगी बहुत सारे सवाल हैगे आ पर पंजाब दी जनता नूं तां एक ही जवाब चाहीदा उन्हां नाल कोई कपला ना होवे उन्हां नाल कोई घोटाला ना होवे उन्हां नाल कोई भ्रष्टाचार ना होवे उन्हां दी कमाई हुई जिहड़ी राशि हैगी आ उह किसे खूह विच ना रुढ़ जावे पंजाब दी जनता दा सवाल ब्रेक तों वापस आके पुछांगा जरूर सवाल यह है कि सिटी सेंटर घोटाले च नवे इल्जाम ने किस दिन मुश्किलें बताई पट्टी साहब तुम अपनी गल पूरी करो फिर विक्रमजीत हरवी गुंजा देखो के पी जी अगर जे असी सारा 1947 तो लग के अज तक का जुडिशियल सिस्टम देखिए तो वो कई दलेर जज भी आए हैं दलेर जजा अगे नहीं आन दिता गया कई जजा सुप्रीम कोर्ट के सुपरसीड करके कुछ होर जज न चीफ जस्टिस लगाया गया और उन्होंने रिजल्टेंटली अस्तीफे देने पे जस्टिस शाह कमीशन जिन्हें पंजाब दी बाउंड्रीज वंडिया सगिया उन्होंने यहो जी कानी वंड की बी पंजाब हरियाणा हिमाचल के झगड़े पै रहे हैं और कोई गल जी है अगे ना वधी ये किस की वजह करके ये चीज हुई है ये पॉलिटिशियन मैं वापस इस इशू ते आ जावां मैं पट्टी साहब सवाल करना चाहता जी कि तुसी इस केस के नाल जिहड़े जुड़े हुए सारा कानून है वो सारी कानूनी प्रक्रिया से सवाल तो नहीं चुक रहे मैं सारी कानूनी प्रक्रिया से अगर सवाल चुका तो यह बिल्कुल जायज है और यह चुकना बनता है क्योंकि आम लोग डेमोक्रेसी जो चला रहे ने वो घट्टो घट पोलिटिकल सवाल सियासत पर भी है सवाल कानून पर भी है और सवाल जोड़ा है लेजिस्लेचर पर भी है जेडे जेड़े इस नूं करदे आ ला मेकर्स आर दी ला ब्रेकर्स लेजिस्लेटिव जेड़ी है ला मेकर दी है ला ब्रेक भी ओही करदी आ विक्रम जी और ठीक है तुहाडी गल मैं आ रहा तुहाडे कोल वापस आऊं विक्रम जी सिंह इस घोटाले दे सेंटर ते सारियां तिरां क्यों खिचड़ी है इल्जाम लगे सारियां तिरां जेड़े भी पक्ष है चाहे वह कानूनी पक्ष है चाहे वह सियासी पक्ष है वह सारियां नूं इन्हां ने कटहरे खड़ा करता पट्टी साहब ने इट इज़ ए बहुत ही अनयूजुअल केस हैगा कि इन्ना वड्डा 1144 करोड़ का पहला चार्जशीट बने के स्कैम है उहदे बाद सेम गवर्नमेंट जिन्हें चार्जशीट फाइल की है वो बिफोर 2017 इलेक्शन एक रिव्यू एप्लीकेशन अलाउ होंगी है कोर्ट में कि साढ़े को जी एविडेंस हूं तक आई सी आप रिव्यू करना और ये अकालिया के टाइम के रूल में आई है एप्लीकेशन 2017 इलेक्शन तो पहले जिस तरह 2017 इलेक्शन खत्म होंगी है कांग्रेस पावर में आती है तो कैंसलेशन रिपोर्ट फाइल हो जाती है इस तो सब तो एक वड्डा इशू जो प्रोपर्टी के खड़ा होंदा है और जिते आई थिंक डिमांड भी आई नू कि केस नू पंजाब दे बाहर शिफ्ट करना वो है कि जो सीएम अमरिंदर सिंह ने उन्हां दे बेटे भी इस ते चार्जशीटड सी उन्हां दे सन इन लॉ भी चार्जशीटड सीगे होर उन्हां दे बंदे भी 33 बंदे होर ने ही अमरिंदर सिंह इज़ होल्डिंग होम डिपार्टमेंट इंक्लूडिंग प्रोसीक्यूशन विंग ऑफ द गवर्नमेंट ऑफ पंजाब उही प्रोसीक्यूशन विंग ये केस नू फॉलोअप कर रहा कोर्ट में So can the prosecution wing of the same minister in charge of the portfolio, you know, carry forward the proceedings against the minister? ਤੁਸੀਂ ਨੀਲ ਗਰ ਕਰਨਾ ਦੀ ਗੱਲ ਦੇ ਨਾਲ ਚੱਲ ਰਹੇ ਹੋ ਇਹਨਾਂ ਨੇ ਗੱਲ ਕਹੀ ਹੈ ਦੋਦੀ ਰਾਖੀ ਬਿਜਲੀ ਬਟਾ ਪੋਲੀਟੀਸ਼ੀਅਨ ਆਪੋਜੀਸ਼ਨ ਵਾਲੇ ਆਪਣੀ ਗੱਲ ਕਹਿਣਗੇ ਉਹਦੇ ਵਿੱਚ ਵੈਲਿਊ ਵੀ ਹੋ ਸਕਦੀ ਵੈਲਿਊ ਨਹੀਂ ਵੀ ਹੋ ਸਕਦੀ ਬਟ ਮੈਂ ਕਹਿ ਰਿਹਾ ਕਿ ਇਹਦੇ ਵਿੱਚ ਇੱਕ ਕੇਸ ਆਫ ਕਨਫਲਿਕਟ ਹੈ ਕਿ ਜਿਹੜਾ ਪ੍ਰੋਸੀਕਿਊਸ਼ਨ ਵਿੰਗ ਇਜ਼ ਅੰਡਰ ਦ ਸੇਮ ਮੈਨ ਹੂ ਇਜ਼ ਅਕਿਊਜ਼ਡ ਇਨ ਦ ਕੇਸ ਨਾ ਹਾਉ ਕੈਨ ਦੈਟ ਸੇਮ ਪ੍ਰੋਸੀਕਿਊਸ਼ਨ ਵਿੰਗ ਕੰਡਕਟ proceedings in trial court against its own minister. Secondly, ये गल करते हैं कि मिली फ्रेंडली मैच नहीं अकाली दे जिहड़े रिप्रजेंटेटिव मिस्टर अमरिंदर सिंह ने कहा हैगा तुसीं याद करो कि 2016 विच जिहड़ा अमृतसर इंप्रूवमेंट ट्रस्ट स्कैम सीगा वो भी इन्होंने कैंसल किया पहला इन्ना रौला पाया विजिलेंस ब्यूरो दा इन्ना इन्होंने यू नो पब्लिसाइज किया कि एलीगेशनस ने एलीगेशनस ने बट 2016 अमृतसर इंप्रूवमेंट ट्रस्ट स्कैम इन्होंने बीकन किया 2017 इलेक्शन तो पहला इन्होंने जिहड़ा लुधियाना इंप्रूवमेंट ट्रस्ट स्कैम और जिस्टर मिस्टर संधू ने कंवरजीत सिंह संधू इन्होंने आप बयान दिते सी 2007 जब एक की फिगर ये पूरे स्कैम विच एक की फिगर है चेतन गुप्ता चेतन गुप्ता नू अरेस्ट किया दिल्लियों उहदे बाद कंवरजीत संधू ने और जिहड़े डायरेक्टर जनरल विजिलेंस से उन्होंने स्टेटमेंट दित्ती सी
कि चेतन गुप्ता हवाला मनी अमरिंदर सिंह की पूरी फैमिली का हवाला मनी इन इंटरा पंजाब इंटरनेट स्कैम इन लुधियाना इंप्रूवमेंट ट्रस्ट स्कैम ये सारा मनी ये थ्रू बाहर गया। उन्होंने फिगर्स भी दिए 20 करोड़ अमरिंदर के नाम ने और सो मनी करोड़ों की मदर के नाम से ने जो बाहर भेजे ने। सो उस चेतन गुप्ता ऑलसो इज डायरेक्टर ऑफ लुधियाना इंप्रूवमेंट ट्रस्ट का जो टुडे होम्स का ठीक है टुडे होम्स का बन एक डायरेक्टर चेतन गुप्ता ਉਹ ਸਾਰੀ ਅਮਰਿੰਦਰ ਫੈਮਿਲੀ ਨਾਲ ਲਿੰਕਡ ਹੈ ਨਟਵਰ ਸਿੰਘ ਨਾਲ ਵੀ ਲਿੰਕਡ ਹੈ ਕਿਉਂਕਿ ਜਦ ਆਇਲ ਫੋਰ ਫੂਡ ਸਕੈਮ ਬ੍ਰੇਕਆਊਟ ਹੋਇਆ ਸੀ ਤਾਂ ਚੇਤਨ ਗੁਪਤਾ ਦਾ ਤਦ ਵੀ ਨਾਮ ਆਇਆ ਸੀਗਾ ਸੋ ਨਟਵਰ ਸਿੰਘ ਅਮਰਿੰਦਰ ਸਿੰਘ ਉਹਨਾਂ ਦੀ ਫੈਮਿਲੀ ਸਾਰੀ ਇਹਦੇ ਨਾਲ ਲਿੰਕਡ ਹੈ ਔਰ ਉਹ ਸੇਮ ਬੰਦਾ ਇਜ਼ ਅਕਿਊਜ਼ਡ ਆਫ ਬੀਂਗ ਹਵਾਲਾ ਟ੍ਰਾਂਜੈਕਟਰ ਉਹੀ ਟੂਡੇ ਹੋਮ ਚਲੋ ਲੁਧਿਆਣਾ ਇੰਪਰੂਵਮੈਂਟ ਟਰੱਸਟ ਤੇ ਉਹਨੇ ਥੋੜ੍ਹਾ ਚੈਟ ਨੂੰ ਕਰਦਾ ਚੇਤਨ ਗੁਪਤਾ ਨੇ ਇੱਕ ਦੁਬਾਰਾ ਐਪਲੀਕੇਸ਼ਨ ਵੀ ਪਾਈ ਸੀ ਹਾਂ ਬਿਲਕੁਲ ਪਾਈ ਸੀ ਠੀਕ ਹੈ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਮੀਡੀਆ ਵਿੱਚ ਪੂਰਾ ਮਾਮਲਾ ਆਇਆ ਉਦੋਂ ਇਹ ਦੁਬਾਰਾ ਜਾਂਚ ਵੀ ਬਿਠਾਈ ਹਾਂ ਉਹ ਸਾਰੀਆਂ ਜਾਂਚ ਦੇ ਵਿੱਚ ਨਿਕਲਿਆ ਕੀ ਫਿਰ ਸਾਰੀਆਂ ਜਾਂਚ ਵਿੱਚੋਂ ਕੁਝ ਨਹੀਂ ਨਿਕਲਿਆ ਕਿਉਂਕਿ ਸਾਰਾ ਫੇਵਰ ਇਹਨਾਂ ਨੂੰ ਕੀਤਾ ਯੂ ਸੀ ਅਗਰ ਵਿਜੀਲੈਂਸ ਬਿਊਰੋ ਕੈਂਸਲੇਸ਼ਨ ਰਿਪੋਰਟ ਮੂਵ ਕਰਦੀ ਹੈ ਦੈਟ ਮੀਨਸ ਉਹ ਐਸੀ ਤਰੀਕੇ ਨਾਲ ਉਹਨਾਂ ਨੇ ਐਵੀਡੈਂਸ ਪ੍ਰੋਡਿਊਸ ਹੁਣ ਕਰਨੀ ਹੈ ਕਿ ਨਥਿੰਗ ਸ਼ੁੱਡ ਸਟੈਂਡ ਇਨ ਕੋਰਟ ਆਫ ਲਾਅ ਔਰ ਕਰਵਨਜੀਤ ਸਿੰਘ ਕੰਗ ਜਿਹੜਾ ਸੰਧੂ ਹੈ ਉਹਨੂੰ ਕੀ ਕਹਿ ਰਹੇ ਨੇ ਉਹਨੂੰ ਕਹਿ ਰਹੇ ਨੇ ਕਿ ਤੂੰ ਜਦ ਕੈਂਸਲ ਜਦ ਬਿਲਕੁਲ ਇਹ ਕੇਸ ਰਫਾ ਦਫਾ ਹੋ ਜਾਏਗਾ ਕੋਰਟ ਵਿੱਚ ਯੋਰ ਸਟੇਟਮੈਂਟ ਸ਼ੁੱਡ ਫੇਵਰ ਦੀ ਕੈਂਸਲੇਸ਼ਨ ਔਰ ਉਹਨੇ ਇੱਕ ਬੜੀ ਕਲੀਅਰ ਸਟੇਟਮੈਂਟ ਦਿੱਤੀ ਹੈ ਕਿ ਬਾਦਲਸ ਔਰ ਅਮਰਿੰਦਰ ਇਕੱਠੇ ਨੇ ਇਹਦੇ ਵਿੱਚ ਉਹਦੀ ਸਟੇਟਮੈਂਟ ਬਿਫੋਰ ਕੋਰਟ ਆਫ ਲਾਅ ਹੈ ਉਹਨੇ ਐਫੀਡੇਵਿਟ ਵਿੱਚ ਕਿ ਜਿਹੜੀ ਉਹਨੇ ਸਬਮਿਸ਼ਨ ਦਿੱਤੀ ਹੈ ਐਪਲੀਕੇਸ਼ਨ ਕਿ ਬਾਦਲਸ ਔਰ ਕੈਪਟਨ ਇੱਕ ਮੈਚ ਖੇਡ ਰਹੇ ਨੇ ਉਹ ਇਕੱਠੇ ਨੇ ਉਹ ਇੱਕ ਦੂਜੇ ਦੀ ਕਰਪਸ਼ਨ ਬਚਾਉਣਾ ਚਾਹੁੰਦੇ ਨੇ ਔਰ ਮੈਂ ਗੱਲ ਕਹਿਣਾ ਚਾਹਾਂਗਾ ਕਿ ਜਿਹੜੀ ਹਰਿਆਣਾ ਵਿੱਚ ਆਪਾਂ ਦੇਖੀ ਹੈ ਕਿ ਇੱਕ ਸੀਐਮ ਦੂਜੇ ਸੀਐਮ ਨੂੰ ਬਚਾਉਂਦਾ ਰਿਹਾ ਅੱਜ ਤੱਕ ਕੋਈ ਹਰਿਆਣੇ ਦਾ ਸੀਐਮ ਅਰੈਸਟ ਨਹੀਂ ਕੀਤਾ ਉਹਨਾਂ ਨੇ ਇੱਕ ਦੂਜੇ ਦੇ ਖਿਲਾਫ ਠੀਕ ਹੈ ਇਹ ਸੇਮ ਜਿਹੜੀ ਹੈ ਇਹ ਪੰਜਾਬ ਵਿੱਚ ਆ ਗਈ ਹੈ ਬਿਮਾਰੀ ਕਿ ਇੱਕ ਸੀਐਮ ਆਉਂਦਾ ਹੈ ਕਰਪਸ਼ਨ ਦੇ ਚਾਰਜਸ ਲੱਗਦੇ ਦੂਜਾ ਸੀਐਮ ਆਉਂਦਾ ਉਹ ਸਾਰੇ ਰਫਾ ਦਫਾ ਸੱਤ ਗਏ ਆ ਜੇਲ੍ਹ ਚ ਚੁਟਾਲਾ ਸੱਤ ਉਹ ਸੀਬੀਆਈ ਦੀ ਇਨਕੁਆਰੀ ਸੀ ਚਟਾ ਸੀਬੀਆਈ ਇਨਕੁਆਰੀ ਤੁਸੀਂ ਸਟੇਟ ਦੀ ਗੱਲ ਕਰਦੇ ਮੈਂ ਸਟੇਟ ਦੀ ਗੱਲ ਨੀਲ ਗਰਗ ਤੁਸੀਂ ਇਸੇ ਕਰਪਸ਼ਨ ਦੇ ਖਿਲਾਫ ਲੜਨਾ ਚਾਹ ਰਹੇ ਸੀਗੇ ਤੇ ਤੁਸੀਂ ਵਾਰ ਵਾਰ ਇਹ ਵੀ ਕਹਿੰਦੇ ਕਿ ਸਾਨੂੰ ਇਸ ਫਰੈਂਡਸ਼ਿਪ ਮੈਚ ਨੇ ਪੰਜਾਬ ਵਿੱਚ ਆਉਣ ਦਾ ਮੌਕਾ ਨਹੀਂ ਦਿੱਤਾ ਕੇ ਪੀ ਸਿੰਘ ਜੀ ਬਿਲਕੁਲ ਉਸ ਤੋਂ ਪਹਿਲਾਂ ਯਾਨੀ ਕਿ ਵਿਕਰਮਜੀਤ ਸਿੰਘ ਹੋਰਾਂ ਬਿਲਕੁਲ ਯਾਨੀ ਕਿ ਉਹ ਮਤਲਬ ਇਸ ਦੀ ਚੀਜ਼ ਦੀ ਪ੍ਰੋੜਤਾ ਕੀਤੀ ਹੈ ਕਿ ਮਤਲਬ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਜੁਡੀਸ਼ੀਅਲ ਸਿਸਟਮ ਦਾ ਪੂਰੀ ਤਰ੍ਹਾਂ ਰਾਜਨੀਤੀਕਰਨ ਹੋ ਚੁੱਕਿਆ ਵਾ ਅਤੇ ਜਦੋਂ ਹੋਮ ਮਿਨਿਸਟਰੀ ਜਿਹਦੇ ਅੰਡਰ ਹੋਵੇ ਤਾਂ ਜਿਹੜਾ ਹੈਗਾ ਕਿਸ ਤਰੀਕੇ ਨਾਲ ਉਹਦੀ ਜਾਂਚ ਕਰਨਗੇ ਬਿਲਕੁਲ ਕਰਪਸ਼ਨ ਜਿਹੜੀ ਹੈ ਦੋ ਤਰ੍ਹਾਂ ਦੀ ਆ ਇੱਕ ਕਰਪਸ਼ਨ ਤਾਂ ਉਹ ਹੋ ਗਿਆ ਜਿਹੜੀ ਅਸੀਂ ਅਦਾਲਤ ਦੇਖਦੇ ਹਾਂ ਤਹਿਸੀਲਾਂ 'ਚ ਕਚਹਿਰੀਆਂ 'ਚ ਜਿਹੜੇ ਕਿ ਆਮ ਲੋਕ ਅਫੈਕਟਡ ਨੇ ਇੱਕ ਕਰਪਸ਼ਨ ਉਹ ਹੈਗੀ ਹੈ ਜਿਹਦੇ ਖਿਲਾਫ ਕੋਈ ਨਹੀਂ ਬੋਲਦਾ ਜਿਹਦੇ ਖਿਲਾਫ ਅਸੀਂ ਲੋਕਪਾਲ ਬਿੱਲ ਦੀ ਗੱਲ ਕਰ ਰਹੇ ਸੀ ਉਹ ਕਰਪਸ਼ਨ ਜਿਹੜਾ ਕਰਪਸ਼ਨ ਕਰਨ ਵਾਲਾ ਅਤੇ ਕਰਪਸ਼ਨ ਦੇਣ ਵਾਲਾ ਦੋਨੋਂ 'ਚ ਉਹ ਖਿਚੜੀ ਹੈਗੇ ਆ ਅਤੇ ਇਸੇ ਕਰਪਸ਼ਨ ਦੇ ਖਿਲਾਫ ਲੜਨ ਵਾਸਤੇ ਅਸੀਂ ਯਾਨੀ ਕਿ ਉਤਾਵਲੇ ਸੀ ਅਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਸੀ ਪਰ ਬਦਕਿਸਮਤੀ ਫਿਰ ਮੈਂ ਉਹੀ ਕਹਾਂਗਾ ਅਸੀਂ ਦੁੱਧ ਦੀ ਰਾਖੀ ਬਿੱਲੀ ਬਿਠਾ ਲਈ ਹੈਗੀ ਹੈ ਮੈਂ ਪਹਿਲੇ ਕਿਹਾ ਸੀ ਇਹ ਦੋਨੋਂ ਪਾਰਟੀਆਂ ਦੋਨੋਂ ਪਰਿਵਾਰ ਘਿਓ ਖਿਚੜੀ ਨੇ ਉਹ ਕਿਵੇਂ ਨੇ ਤੁਸੀਂ ਦੇਖ ਲਓ ਮਾਨਯੋਗ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਕਿ ਪੰਜਾਬ ਦੇ ਵਿੱਚ 13,000 ਬੱਸਾਂ ਜਿਹੜੀਆਂ ਉਹ ਨਜ਼ਾਇਜ਼ ਚੱਲ ਰਹੀਆਂ ਨੇ ਕੈਪਟਨ ਸਾਹਿਬ ਨੇ ਅੱਜ ਤੱਕ ਉਸ 'ਤੇ ਕਾਰਵਾਈ ਕੀਤੀ STF ਦੀ ਰਿਪੋਰਟ ਆਈ ਕੋਰਟ ਦੇ ਅੱਗੇ ਸਬਮਿਟ ਹੋ ਗਈ ਉਹਦੇ 'ਚ ਨਾਂ ਬਿਲਕੁਲ ਕਲੀਅਰ ਲਿਖੇ ਹੈ ਕੈਪਟਨ ਸਾਹਿਬ ਨੇ ਉਸ ਦੇ ਉੱਤੇ ਕੋਈ ਕਾਰਵਾਈ ਕੀਤੀ ਨਹੀਂ ਕੀਤੀ ਕਿਉਂਕਿ ਇਹਨਾਂ ਦਾ ਆਪਸ ਦੇ ਵਿੱਚ ਪਹਿਲਾਂ ਤੋਂ ਜਿਹੜਾ ਹੈਗਾ ਉਹ ਸਮਝੌਤਾ ਹੋਇਆ ਹੋਇਆ ਤੁਸੀਂ ਇੱਕ ਚੀਜ਼ ਹੋਰ ਦੇਖੋ ਜਦੋਂ ਉਹਨਾਂ ਦਿਨਾਂ ਦੇ ਵਿੱਚ ਨਸ਼ਿਆਂ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆਉਂਦਾ ਹੁੰਦਾ ਸੀ ਸਾਰੀ ਕਾਂਗਰਸ ਪਾਰਟੀ ਇਸ ਚੀਜ਼ ਦੀ ਡਿਮਾਂਡ ਕਰਦੀ ਹੁੰਦੀ ਸੀ ਕਿ ਇਹਦੀ CBI ਦੀ ਇਨਕੁਆਰੀ ਹੋਣੀ ਚਾਹੀਦੀ ਹੈ ਉਸ ਸਮੇਂ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਇੱਥੇ ਬਾਦਲ ਸਾਹਿਬ ਦੀ ਸਰਕਾਰ ਸੀ ਉਸ ਵਕਤ ਇਕੱਲਾ ਕੈਪਟਨ ਅਮਰਿੰਦਰ ਸਿੰਘ ਸੀ ਜੋ ਕਹਿੰਦਾ ਸੀ ਕਿ CBI ਦੀ ਇਨਕੁਆਰੀ ਨਹੀਂ ਚਾਹੀਦੀ ਅੱਜ ਉਸ ਕਿਉਂਕਿ ਅੱਜ ਸੈਂਟਰ ਦੇ ਵਿੱਚ ਬਾਦਲਾਂ ਦੀ ਸਰਕਾਰ ਹੈਗੀ ਹੈ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਹੈਗੀ ਜਿਹੜੀ ED ਦੀ ਯਾਨੀ ਕਿ ਜਿਹੜੀ ED ਹੈ ਇਨਫੋਰਸਮੈਂਟ ਡਾਇਰੈਕਟਰ ਹੈਗੀ ਉਹ ਸੈਂਟਰ ਦਾ ਮਹਿਕਮਾ ਹੈਗਾ ਤੇ ਨੈਚੁਰਲੀ ਅੱਜ ਬਾਦਲ ਉਹਦੀ ਮਦਦ ਕਰ ਰਹੇ ਹੈਗੇ ਉਂਝ ਤਾਂ ਤੁਸੀਂ ਮਦਦ ਕਰਤੀ ਨਾ ਤੁਸੀਂ ਮਾਫੀ ਮੰਗ ਲਈ ਨਹੀਂ ਸਾਡੇ ਮਾਫੀ ਮੰਗਣ ਦੇ ਨਾਲ ਅਸੀਂ ਮਾਫੀ ਕਿਉਂ ਮੰਗਦੇ ਤੁਸੀਂ ਵੀ ਕਰਤੀ ਨਾ ਸਿਆਸੀ ਤੌਰ ਤੇ ਮਤਲਬ ਤੁਸੀਂ ਵੀ ਨਹੀਂ ਕੇ ਪੀ ਸਿੰਘ ਜੀ ਤੁਸੀਂ ਦੇਖੋ ਸਾਡੀ ਮਾਫੀ ਮੰਗਣ ਤੋਂ ਬਾਅਦ ਇਹ ਮਸਲਾ ਦੁਬਾਰਾ ਉੱਠਿਆ ਔਰ ਸਾਡੀ ਮਾਫੀ ਮੰਗਣ ਮਜਬੂਰੀ 'ਚ ਮੰਗੀ ਤੁਸੀਂ ਦੇਖੋ ਜਾਂਚ ਏਜੰਸੀ ਦੀ ਗੱਲ ਤਾਂ ਵੀਕ ਕਰਤਾ ਨਾ ਤੁਸੀਂ ਜੇ ਤੁਸੀਂ ਇਲਜ਼ਾਮ ਲਾਉਂਦੇ ਸੀਗੇ ਗਰਗ ਸਾਹਿਬ ਪੋਸਟਰ ਤੁਸੀਂ ਲਾਏ ਸੀਗੇ ਬਿਲਕੁਲ ਲਾਏ ਸੀ ਤੁਸੀਂ ਲਾਏ ਸੀਗੇ ਬਿਲਕੁਲ ਲਾਏ ਸੀ ਤੁਸੀਂ ਵਾਰ-ਵਾਰ ਉੱਥੇ ਜਾ ਕੇ ਵੀ ਕਿਹਾ ਸੀਗਾ ਉਹਨਾਂ ਦੇ ਹਲਕੇ ਅਸੀਂ ਜਾ ਕੇ ਕਿਹਾ ਸੀਗਾ ਬਿਲਕੁਲ ਕਿਹਾ ਸੀ ਤੁਸੀਂ ਤੁਸੀਂ ਫਿਰ ਵੀਕ ਹੋਏ ਨਾ ਤੁਸੀਂ ਕਮਜ਼ੋਰ ਹੋਏ ਚਲੋ ਅਸੀਂ ਤਾਂ ਵੀਕ ਹੋ ਗਏ ਅਸੀਂ ਮਾਫੀ ਮੰਗੇ ਕੈਪਟਨ ਸਾਹਿਬ ਨੇ ਕੀ ਕੀਤਾ ਇਹਨਾਂ ਨੇ ਵੀ ਤਾਂ ਚੈਨ ਕਿਹਾ ਗੁਟਕਾ ਸਾਹਿਬ ਨੇ ਸੌ ਕਰਕੇ ਕਿਹਾ ਸੀ ਕਿ 4 ਹਫ਼ਤਿਆਂ ਦੇ ਅੰਦਰ ਮੈਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦਿਆਂਗਾ ਲੱਕ ਤੋੜ ਦਿਆਂਗਾ ਅਗਰ ਤੁਸੀਂ ਕੰਪੈਰੀਜ਼ਨ ਕਰੋ ਇਹਨਾਂ ਨੇ ਚਲੋ ਡੈਫਾਮੇਸ਼ਨ ਕੇਸ ਵਿਡਰਾ ਕੀਤਾ ਚਲੋ ਉਹਨਾਂ ਦੇ ਵਿਡਰੂ ਔਰ ਗਲਤ ਗੱਲ ਹੈ ਵਿਡਰਾ ਕਰਨਾ ਪਰ ਤੁਸੀਂ ਦੇਖੋ ਮੋਦੀ ਸਰਕਾਰ ਕੋਲ ਇਨਫੋਰਸਮੈਂਟ ਡਾਇਰੈਕਟੋਰੇਟ ਹੈ ਅਮਰਿੰਦਰ ਸਿੰਘ ਔਰ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਦੇ ਬੜੇ ਸੀਰੀਅਸ ਕੇਸਿਸ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਸਾਹਮਣੇ ਹੈਗੇ ਇਹੀ ਕਹਿ ਰਿਹਾ ਸਰ ਮਨੀ ਲਾਂਡਰਿੰਗ ਇਹਨਾਂ ਨੇ ਕੀ ਕੀਤਾ ਇਹਨਾਂ ਦੇ ਖਿਲਾਫ ਇੱਕ ਨੋਟਿਸ ਜਾਂ ਭੇਜ ਕੇ
कि जब सेंटर में कांग्रेस सी उन्होंने इन्हों फेवर किया अकालिया जब हूँ बीजेपी वाली अकाल मोदी सरकार आ गई है वो अमरिंदर सिंह और बेटे तो गो स्लो यही कारण है केवी जी एक होर चीज मैं तो एक ऐड करनी चाहवागा मतलब ये शायद सेंटर की जी इन्हों की कमेटी है ना कांग्रेस की उन्होंने शायद इस चीज़ का भणक लग गई है इसे कारण जी 51 मैंबरी कमेटी बनाई है राहुल गांधी ने उस कैप्टन का नाम ही है नहीं इन्नी इंपॉर्टेंट है उन्होंने पता है दोनों मिले हुए दोनों राजे बाहर हो गए एक छोटा ब्रेक लेना मैं पट्टी साहब आऊंगा एक छोटा ब्रेक लेने ब्रेक तो वापस आवे सवाल हूँ उठ ये खड़ा होया कि जे स्टेट दे विच आपसी फ्रेंडशिप है जी खेडी जा रही हैगी आपसी समझौते नाल सारा कुछ किया जा रहा है तो वो जरूरत हैगी आ केंद्र दी भी नाल ते वो सारी चीज़ां किवें इकट्ठियां हो रही हैं इन्हां दे सबूत किंदे कोल हैगी आ इन्हां नूं साबित किवें किया जाएगा किहड़ी कचहरी इन्हां नूं साबित करेगी सवाल यह भी हैगा ये सिटी सेंटर का घोटाला होया तो उस घोटाले के सेंटर से घ्यो खिचड़ी है जी उसकी स्क्रिप्ट है जी वो किवें लिखी जा रही हैगी आ इस ते बहस करांगे ब्रेक तों वापस आ रहे सिटी सेंटर घोटाले के मामले के सवाल यह है कि सिटी सेंटर घोटाले में नवे इल्जाम ने किस दिन मुश्किल बताई अमरिंदर सिंह जी तुम एक गल तो मानते हो घोटाला होया कि नहीं मानते बयान तो मुड़ना तो नहीं घोटाला तो होया ना होया घोटाला जी विजिलेंस के सबका एस एस पी यह गल कह रहे हैं कि मेरी मेरी जान को खतरा है सवाल तो मेरा अजीब जी है वैसे पर देख लीजिए जवाब देना बनता नहीं नहीं मैं तो मैं एक मिनट जे तुम वाकई समझते हो कि पंजाब की जनता लिए कोई काम करना चाहते हो ਤੁਸੀਂ ਉਸ ਅਧਿਕਾਰੀ ਦੇ ਨਾਲ ਜਾ ਕੇ ਖੜੇ ਹੋ ਜਾਓ ਹੋ ਸਕਦੇ ਕਿ ਨਹੀਂ ਹੋ ਸਕਦੇ ਅਸੀਂ ਕਿਉਂ ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ ਉਸ ਤੇ ਅੱਜ ਦੀ ਤਰੀਕ ਦੇ ਵਿੱਚ ਇਤਵਾਰ ਕਰਨਾ ਬੜਾ ਮੁਸ਼ਕਲ ਹੈ ਸਾਹਮਣੇ ਤੁਹਾਡੇ ਸਾਹਮਣੇ ਸਭ ਕੁਝ ਹੈ ਚਟੋਪਾਧਿਆਏ ਨੇ ਸਟੇਟਮੈਂਟਸ ਇੱਕ ਦੂਜੇ ਆਪਸ ਦੇ ਵਿੱਚ ਉਹਨਾਂ ਦੀ ਜਿਹੜੀ ਲੜਾਈ ਚੱਲ ਰਹੀ ਹੈ ਉਸ ਨੂੰ ਅਸੀਂ ਕੋਈ ਬੰਦੇ ਨੇ ਇੱਥੇ ਕਿਸੇ ਵੀ ਪੈਨਲਿਸਟ ਨੇ ਟੱਚ ਨਹੀਂ ਕੀਤਾ ਕਿ ਪੰਜਾਬ ਪੁਲਿਸ ਦੀ ਜਿਹੜੀ ਆਪਸ ਦੇ ਵਿੱਚ ਰਾਇਵਲਰੀ ਚੱਲ ਰਹੀ ਹੈ ਉਹਦਾ ਵੀ ਫਾਲ ਆਊਟ ਹੈਗਾ ਇਹਦੇ ਉੱਪਰ ਉਹ ਇੱਕ ਦੂਜੇ ਨੂੰ ਮਤਲਬ ਲੈਟ ਡਾਊਨ ਕਰ ਰਹੇ ਹੈ ਪੂਰੀ ਟੀਮ ਹੈ ਉਹਨਾਂ ਦੀ ਲਾਈਨ ਡਰਾ ਹੋਈ ਹੋਈ ਹੈ ਅੱਧੇ ਅਧਿਕਾਰੀ ਇੱਧਰ ਖੜੇ ਹੈ ਅੱਧੇ ਇੱਧਰ ਖੜੇ ਹੈ ਅਤੇ ਇੱਥੋਂ ਤੱਕ ਸਿਚੁਏਸ਼ਨ ਆ ਗਈ ਹੈ ਕਿ ਸੀ ਐੱਮ ਨੂੰ ਸਾਰਿਆਂ ਨੂੰ ਪਬਲਿਕਲੀ ਬਿਠਾ ਕੇ ਸਨੱਬ ਕਰਨਾ ਪਿਆ ਸਕੋਲਡ ਕਰਨਾ ਪਿਆ ਕਿ ਤੁਸੀਂ ਲਾਈਨ 'ਚ ਆ ਜਾਓ ਨਹੀਂ ਮੈਂ ਤੁਹਾਨੂੰ ਡਿਸਮਿਸ ਕਰ ਦਾਂਗਾ ਤੁਸੀਂ ਕੰਵਰਜੀਤ ਸੰਧੂ ਹਰਾਂ ਦੇ ਬਿਆਨ ਨਾਲ ਇਤਫਾਕ ਨਹੀਂ ਰੱਖਦੇ ਹੋ ਸਕਦਾ ਕਿ ਉਹ ਪੋਲਿਟਿਕਸ ਹੀ ਕਰ ਰਹੇ ਹੋਣ ਅੱਛਾ ਤੁਸੀਂ ਵੀ ਜਾਨੀ ਤੁਸੀਂ ਵੀ ਜਿਹੜੀ ਗੱਲ ਕਾਂਗਰਸ ਕਹਿ ਰਹੀ ਹੈ ਉਸੇ ਗੱਲ ਤੇ ਤੁਸੀਂ ਵੀ ਖੜੋ ਬਿਲਕੁਲ ਹੋ ਸਕਦੀ ਹੈ ਗੱਲ ਇਹਦਾ ਮਤਲਬ ਫਿਰ ਤੇ ਤੁਹਾਡੇ ਇਲਜ਼ਾਮ ਸਹੀ ਲੱਗਦੇ ਪਏ ਤੁਸੀਂ ਫਰੈਂਡਸ਼ਿਪ ਮੈਚ ਖੇਡ ਤੁਸੀਂ ਜੋ ਕੇਪੀ ਜੀ ਇਹਦਾ ਮਤਲਬ ਤੁਹਾਡੇ ਤੇ ਇਲਜ਼ਾਮ ਸਹੀ ਲੱਗਦੇ ਪਏ ਤੁਸੀਂ ਉਹਨਾਂ ਇਲਜ਼ਾਮਾਂ ਨੂੰ ਨਹੀਂ ਤੁਸੀਂ ਲਾ ਸਕਦੇ ਹੋ ਜੋ ਇਲਜ਼ਾਮ ਨਹੀਂ ਮੈਂ ਨਹੀਂ ਲਾ ਰਿਹਾ ਹਾਂਜੀ ਤੁਹਾਡੇ ਤੇ ਵਿਰੋਧੀ ਪਾਰਟੀਆਂ ਇਲਜ਼ਾਮ ਲਗਾ ਰਹੀਆਂ ਕਿ ਤੁਸੀਂ ਫਰੈਂਡਸ਼ਿਪ ਮੈਚ ਖੇਡਦੇ ਪਏ ਹੋ ਜ਼ਰੂਰੀ ਨਹੀਂ ਹੈ ਕਿ ਅਸੀਂ ਉਹਦੇ ਨਾਲ ਖੜੀਏ ਨੀਲ ਗਰਗ ਸਾਹਿਬ ਲਾਈਨ ਤਾਂ ਸੇਮ ਹੈ ਸਰ ਦੇਖੋ ਕਮਰੀ ਸੰਧੂ ਨਾਲ ਕੌਣ ਖੜੂਗਾ ਜਾ ਕੇ ਅਸੀਂ ਬਿਲਕੁਲ ਖੜੇ ਹਾਂ ਇਸ 'ਚ ਦਲੇਰ ਯਾਨੀ ਕਿ ਆਫਿਸਰ ਦੇ ਨਾਲ ਬਿਲਕੁਲ ਖੜੇ ਹਾਂ ਅੱਜ ਤੁਸੀਂ ਦੇਖਿਆ ਹੁਣ ਈਵਨ ਬੈਨ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਵੀ ਮੈਂਸ਼ਨ ਕੀਤਾ ਹੈਗਾ ਜਿੰਨੀ ਪੰਜਾਬ ਦੇ ਹਿਤੈਸ਼ੀ ਲੋਕ ਨੇ ਪਹਿਲਾਂ ਵੀਰ ਦਵਿੰਦਰ ਹੋਰੀ ਵੀ ਇਹਦੇ ਵਿੱਚ ਆਏ ਸੀਗੇ ਇਸ ਕੇਸ ਦੇ ਵਿੱਚ ਆਪਣੀ ਪਾਰਟੀ ਬਣਨ ਵਾਸਤੇ ਅਤੇ ਖਹਿਰਾ ਸਾਹਿਬ ਨੇ ਵੀ ਬਿਲਕੁਲ ਕਿਹਾ ਹੈਗਾ ਅਤੇ ਅਸੀਂ ਇਸ ਜਿਹੜੇ ਕੇਸ ਨੂੰ ਜਾਣੇ ਕਿ ਸਿਰੇ ਤੱਕ ਅੰਜਾਮ ਤੱਕ ਲਗਾ ਕੇ ਹਟਾਂਗੇ ਪਰ ਬਦਕਿਸਮਤੀ ਸਾਡੀ ਅੱਜ ਇਹ ਹੈਗੀ ਹੈ ਅੱਜ ਸਾਡੇ ਲੋਕਤੰਤਰ ਦੀ ਕਿ ਅੱਜ ਪੋਜੀਸ਼ਨ ਅਤੇ ਅਪੋਜੀਸ਼ਨ ਦੋਨੋਂ ਇਕੱਠੀਆਂ ਹੋ ਗਈਆਂ ਨੇ ਮੈਂ ਜਦੋਂ ਅਪੋਜੀਸ਼ਨ ਦੀ ਗੱਲ ਕਰਾਂ ਤੁਸੀਂ ਆਏ ਹੋ ਅਸੀਂ ਹੈਗੇ ਆਪਾਂ ਤੁਸੀਂ ਅਕਾਲੀ ਦਲ ਬਾਦਲ ਪਤਾ ਕੀ ਕਾਰਨ ਹੈ ਮੈਂ ਤੁਹਾਨੂੰ ਦੱਸਾਂ ਤੁਸੀਂ ਆਪ ਇਕੱਠੇ ਨਹੀਂ ਹੈਗੇ ਤਾਂ ਉਹ ਇਕੱਠੇ ਹੋ ਅਸੀਂ ਬਿਲਕੁਲ ਇਕੱਠੇ ਹੈਗੇ ਆ ਤੁਸੀਂ ਦੇਖਣਾ ਅੱਜ ਤੁਸੀਂ ਬਿਲਕੁਲ ਸ਼ਾਇਦ ਮਤਲਬ ਕਾਂਗਰਸ ਅਤੇ ਅਕਾਲੀ ਦਲ ਠੀਕ ਹੈ ਨਾ ਮੈਂ ਇਹਨਾਂ ਨੂੰ ਅਪੋਜੀਸ਼ਨ ਕਹਿ ਰਿਹਾ ਅਸੀਂ ਮੇਨ ਅਪੋਜੀਸ਼ਨ ਹੈਗੇ ਆ ਅਪੋਜੀਸ਼ਨ ਤੇ ਜਿਹੜੀ ਪੋਜੀਸ਼ਨ ਇਹ ਦੋਨੋਂ ਇਕੱਠੇ ਹੋ ਗਏ ਆ ਜਿਹੜਾ ਕਿ ਪੰਜਾਬ ਦਾ ਸਾਰਿਆਂ ਤੋਂ ਵੱਡਾ ਦੁਖਾਂਤ ਹੈਗਾ ਤੁਸੀਂ ਇਹ ਦੇਖੋ ਬੇਅਦਬੀ ਕਾਂਡ ਹੋਇਆ ਉਹਦੀ ਰਿਪੋਰਟ ਸਬਮਿਟ ਹੋ ਗਈ ਕੀ ਕਾਰਵਾਈ ਹੋਈ ਤੁਸੀਂ ਅੱਜ ਡੀ ਜੀ ਪੀ ਚਟਾ ਉਪਾਧਿਆਏ ਜੀ ਨੇ ਬਲੇਮ ਲਗਾਏ ਠੀਕ ਹੈ ਨਾ ਕੈਪਟਨ ਸਾਹਿਬ ਨੇ ਕੀ ਕਾਰਵਾਈ ਕੀਤੀ ਉਸਦੇ ਉੱਤੇ ਮੌੜ ਕਾਂਡ ਹੋਇਆ ਬੰਬ ਕਾਂਡ ਹੋਇਆ ਕਿੰਨੇ ਲੋਕਾਂ ਦੀ ਨਿਰਦੋਸ਼ਾਂ ਦੀ ਜਾਨ ਚਲੀ ਗਈ ਠੀਕ ਹੈ ਨਾ ਜਦੋਂ ਉਹਦੀ ਉਂਗਲ ਇਹਨਾਂ ਦੇ ਘਰ ਵੱਲ ਨੂੰ ਜਾਣ ਲੱਗੀ ਉਹ ਰਿਪੋਰਟ ਠੱਪ ਕਰਤੀ ਤੁਸੀਂ ਇਹੀ ਤਾਂ ਸਾਡਾ ਅੱਜ ਦੁਖਾਂਤ ਹੈ ਨਾ ਜੇ ਮਤਲਬ ਇਹੋ ਜਿਹੇ ਜਾਂਚ ਅਧਿਕਾਰੀ ਜਿਹੜੇ ਇੰਨੇ ਦਲੇਰ ਕਦਮ ਉਹਨਾਂ ਨੇ ਚੁੱਕਿਆ ਕੋਰਟ ਦੇ ਸਾਹਮਣੇ ਆਏ ਨੇ ਔਰ ਸ਼ਰਿਆਂਵੇਂ ਆਖਿਆ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਦਾ ਸਮਰਥਨ ਕਰਦੀ ਹੈ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਇੱਥੇ ਘੇਰਾਂਗੇ ਰਣਜੀਤ ਬਿੱਟੂ ਹੋਰਾਂ ਨੇ ਗੱਲ ਕਹੀ ਹੈ ਉਹਨਾਂ ਪਿੱਛੇ ਸਿਆਸਤ ਹੈਗੀ ਹੈ ਇਹ ਤਾਂ ਕਹਿਣਗੇ ਹੋਰ ਇਹਨਾਂ ਕੋਲ ਜਵਾਬ ਹੈ ਹੀ ਨਹੀਂ ਹੈ ਕੁਝ ਠੀਕ ਕੇਪੀ ਜੀ ਪੱਟੀ ਸਾਹਿਬ ਹੁਣ ਸਵਾਲ ਇਹ ਹੈ ਕਿ ਅਸੀਂ ਕਰਪਸ਼ਨ ਦੇ ਖਿਲਾਫ ਲੜਾਈ ਬਹੁਤ ਲੜਦੇ ਹਾਂਗੇ ਵੀ ਭ੍ਰਿਸ਼ਟਾਚਾਰ ਖਤਮ ਹੋਣ ਲੱਗਦਾ ਇਹਦਾ ਮਤਲਬ ਤਾਂ ਨਹੀਂ ਖਤਮ ਹੋ ਸਕਦਾ ਇਹਦਾ ਮਤਲਬ ਬਿਲਕੁਲ ਖਤਮ ਨਹੀਂ ਹੁੰਦਾ ਔਰ ਇੱਕ ਪੰਜਾਬੀ ਦੇ ਵਿੱਚ ਬੜੀ ਅੱਛੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਚੇਤਾ ਰਿਹਾ ਔਰ ਯਾਦ ਕਰਾ ਰਿਹਾ ਆਪਣੇ ਦਰਸ਼ਕਾਂ ਤੱਕ ਵੀ ਦੱਸ ਰਿਹਾ ਅਸੀਂ ਦੋ ਭਰਾ ਇਕੱਠੇ ਚੱਠੇ ਲੜਨ ਨੂੰ ਅੱਡੋ ਅੱਡੀ ਅਤੇ ਖਾਣ ਪੀਣ ਨੂੰ ਇਕੱਠੇ ਔਰ ਜੇ ਅਸੀਂ ਇਹ ਕਹੀਏ ਵੀ ਇਹ ਘਿਓ ਖਿਚੜੀ ਵਾਲੀ ਗੱਲ ਹੈ ਅਤੇ ਹਰ ਇੱਕ ਬੰਦਾ ਆਪਣੇ ਮੁਫਾਦ ਦੇਖ ਰਿਹਾ ਔਰ ਗੁਰੂ ਨਾਨਕ ਸਾਹਿਬ ਨੇ ਇਹ ਬਿਲਕੁਲ ਠੀਕ ਗੱਲ ਕਹੀ ਸੀ ਰੋਟੀਆਂ ਕਾਰਨ ਪੂਰੇ ਤਾਲ ਇਹ ਹਰ ਬੰਦਾ ਕੋਈ ਵੀ ਪੋਲੀਟਿਕਸ ਵਿੱਚ ਹੈ ਜਾਂ ਕੋਈ ਵੀ ਕਿਸੇ ਜਗ੍ਹਾ 'ਤੇ ਪੁਜੀਸ਼ਨ 'ਤੇ ਬੈਠਾ ਹੈ ਉਹ ਇਸ ਚੀਜ਼ ਦੇ ਉੱਤੇ ਪਹਿਰੇਦਾਰੀ ਕਰ ਰਿਹਾ ਔਰ ਦੇ ਰਿਹਾ ਅਗਰ ਜੇ 42 ਕਿਲੋ ਦਾ ਚਲਾਨ ਜਿਹੜਾ ਕੁਛ ਨਹੀਂ ਦੇ ਸਕਿਆ
ਤਾਂ ਫਿਰ ਸਾਡਾ ਸਿਸਟਮ ਇਸ ਚੀਜ਼ ਨੂੰ ਕੀ ਦੇਏਗਾ। ਔਰ ਕੀ ਜਦੋਂ ਮੈਂ ਇਹ ਗੱਲ ਕਹੀ ਹੈ ਵੀ ਸਾਡਾ ਜੁਡੀਸ਼ੀਅਲ ਸਿਸਟਮ ਵੀਕ ਕਰ ਦਿੱਤਾ ਪੋਲੀਟਿਕਸ ਨੇ ਔਰ ਇਹ ਇੰਨਾ ਕੁ ਵੀਕ ਕਰ ਦਿੱਤਾ। ਤੁਸੀਂ ਦੇਖੋ ਮੋਦੀ ਗੌਰਮੈਂਟ ਨੇ ਇੱਕ ਅਪੁਆਇੰਟਮੈਂਟ ਕੀਤੀ ਸੀਗੀ ਚੀਫ ਜਸਟਿਸ ਪੀ ਸਥਾਸ਼ਿਵਮ ਨੂੰ, ਉਹਨਾਂ ਦੀ ਰਿਟਾਇਰਮੈਂਟ ਤੋਂ ਇੱਕ ਹਫ਼ਤਾ ਬਾਅਦ ਗਵਰਨਰ ਲਗਾ ਦਿੱਤਾ ਸੀ ਇੱਕ ਸਟੇਟ ਦਾ। ਔਰ ਜਿਹੜੇ ਮੋਦੀ ਸਾਹਿਬ ਔਰ ਅਮਿਤ ਸ਼ਾਹ ਦੇ ਵਕੀਲ ਸਾਹਿਬ ਸਨ ਉਹਨਾਂ ਨੂੰ ਸੁਪਰੀਮ ਕੋਰਟ ਦਾ ਜੱਜ ਬਣਾ ਦਿੱਤਾ ਸੀ। ਹੁਣ ਤੁਸੀਂ ਇਸ ਤੋਂ ਕੀ ਅੰਦਾਜ਼ਾ ਲਾਓਗੇ ਕਿ ਇਹ ਮਨੁੱਖੀ ਹੱਕਾਂ ਦਾ ਕੰਮ ਨਹੀਂ ਹੋ ਰਿਹਾ? ਮਨੁੱਖੀ ਹੱਕਾਂ ਦੀ ਪਹਿਰੇਦਾਰੀ ਦੇਣ ਵਾਲੇ ਬਹੁਤ ਘੱਟ ਲੋਕ ਨੇ ਔਰ ਜਿਨ੍ਹਾਂ ਨੂੰ ਇਹ ਪਹਿਰੇਦਾਰੀ ਦੇਣੀ ਪੈਂਦੀ ਹੈ ਉਹਨਾਂ ਨੂੰ ਇਸ ਦੀ ਫੀਸ ਵੀ ਅਦਾ ਕਰਨੀ ਪੈਂਦੀ ਹੈ। ਔਰ ਇਸੇ ਲਈ ਮੈਂ ਜਦੋਂ ਵਾਰ ਵਾਰ ਇਹ ਗੱਲ ਕਹਿੰਦਾ ਵਾਂ ਵੀ ਪੋਲੀਟਿਕਸ ਜਿਹੜੀ ਹੈ ਉਸ ਨੇ ਜੁਡੀਸ਼ਰੀ ਤੋਂ ਡਰਨਾ ਸੀ ਅਤੇ ਜੁਡੀਸ਼ਰੀ ਨੂੰ ਹੀ ਉਹਨਾਂ ਨੇ ਕਮਜ਼ੋਰ ਕਰ ਦਿੱਤਾ, ਆਪਣੇ ਹੱਥਾਂ ਵਿੱਚ ਲੈ ਲਿਆ, ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਔਰ ਇਹਦੇ ਬੜੇ ਪ੍ਰਤੱਖ ਪ੍ਰਮਾਣ ਨੇ ਸਾਰੇ ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ। ਈਵਨ ਆਨਰੇਬਲ ਸੁਪਰੀਮ ਕੋਰਟ ਦੇ ਚਾਰ ਜੱਜਾਂ ਨੇ ਵੀ ਇਸ ਚੀਜ਼ ਨੂੰ ਇਹ ਗੱਲ ਕਹੀ ਔਰ ਤਾਇਦ ਕੀਤੀ ਇਸ ਗੱਲ ਦੀ ਵੀ ਸਾਡਾ ਸਿਸਟਮ ਜਿਹੜਾ ਇਸ ਨੂੰ ਬਹੁਤ ਖਤਰਾ ਹੈ ਔਰ ਇਹਨੂੰ ਬਚਾਉਣ ਦੀ ਜ਼ਰੂਰਤ ਹੈ। ਵਿਕਰਮਜੀਤ ਸਿੰਘ ਪੱਟੀ ਸਾਹਿਬ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਹੈਗੀਆਂ, ਇਹਦਾ ਮਤਲਬ ਪੂਰੇ ਸਿਸਟਮ ਨੂੰ ਘੁਲ ਲੱਗ ਚੁੱਕਿਆ। ਉਹ ਤਾਂ ਇਟਸ ਵੈਰੀ ਓਬਵੀਅਸ ਕਿ ਸਿਸਟਮ ਇਜ਼ ਡੀਜਨਰੇਟਿੰਗ ਕਿ ਇੱਕ ਵਾਰੀ ਇਹ ਕੇਸ ਮੂਵ ਹੁੰਦਾ ਹੈ, ਉਹਦੇ ਬਾਅਦ ਚਾਰਜਸ਼ੀਟ ਹੁੰਦੀ ਹੈ, ਪਬਲਿਸਾਈਜ਼ ਹੁੰਦੀ ਐਲੀਗੇਸ਼ਨ, ਉਹੀ ਸਰਕਾਰ ਕਹਿੰਦੀ ਇਹਦੇ ਵਿੱਚ ਤਾਂ ਕੋਈ ਦਮ ਹੀ ਨਹੀਂ। ਕਦੀ ਸੁਣਿਆ ਤੁਸੀਂ ਕਿ ਸੇਮ ਗਵਰਨਮੈਂਟ ਸੇਮ ਆਫਿਸਰਸ, ਤੁਸੀਂ ਬਾਦਲ ਸਾਹਿਬ ਔਰ ਉਹਨਾਂ ਦੀ ਫੈਮਿਲੀ ਦੇ ਖਿਲਾਫ ਕਰਪਸ਼ਨ ਕੇਸ ਅਮਰਿੰਦਰ ਨੇ ਖੋਲਿਆ 2003 ਵਿੱਚ ਡਿਸਪ੍ਰਪੋਰਸ਼ਨ ਐਸੈਟਸ ਦਾ, ਠੀਕ ਹੈ ਜੀ, ਉਹ ਬੜਾ ਰੌਲਾ ਪਿਆ ਜੀ ਬਾਦਲ ਬੜੇ ਕਰਪਟ ਨੇ, ਇਹ ਹੈ ਉਹ ਆ। ਜਦ ਬਾਦਲ ਸਾਹਿਬ ਪਾਰ ਚਾਹੇ 2007 ਦੇ ਬਾਅਦ ਉਹੀ ਵਿਜੀਲੈਂਸ ਬਿਊਰੋ ਦੇ ਆਫਿਸਰਸ ਨੇ ਉਹੀ ਕੇਸ ਰਫਾ ਦਫਾ ਕਰਤਾ, ਓਕੁਇਟ ਕਰਤਾ ਉਹਨਾਂ ਨੂੰ, ਸੇਮ ਆਫਿਸਰਸ। ਇਹੀ ਤਾਂ ਦੁਖਾਂਤ ਹੈ ਨਾ, ਦੇਖੋ ਨਾ, ਇਹ ਮੇਰੇ ਨਾਲ ਮਤਲਬ ਸਾਨੂੰ ਅਫਸੋਸ ਨਹੀਂ ਕਰਨਾ ਚਾਹੀਦਾ ਨਾ, ਜਦੋਂ ਕਰਪਸ਼ਨ ਦੇ ਮਾਮਲੇ 'ਚ ਰੈਂਕਿੰਗ ਆਉਂਦੀ ਇੰਡੀਆ ਦੀ, ਸਾਨੂੰ ਅਫਸੋਸ ਨਹੀਂ ਕਰਨਾ ਚਾਹੀਦਾ ਕਿਉਂਕਿ ਅਸੀਂ ਫਿਰ ਇਹ ਮੰਨ ਲਿਆ ਨਾ ਖਤਮ ਨਹੀਂ ਹੋ ਸਕਦਾ। ਕੇ ਪੀ ਜੀ, ਸਾਡੀ ਅਨਫੋਰਚੁਨੇਟ ਇਹ ਕਿ ਅਸੀਂ ਨਾ, ਵੈਸੇ ਤਾਂ ਸਾਡਾ ਨੈਸ਼ਨਲ ਸਲੋਗਨ ਹੈ ਸੱਤੇਮੇ ਜੈਤੇ, ਬਟ ਅਨਫੋਰਚੁਨੇਟਲੀ ਝੂਠ ਔਰ ਹਿਪੋਕ ਪਖੰਡ ਉਹ ਸਾਡੇ ਨਾ ਕਰੈਕਟਰ 'ਚ ਬੜੀ ਬੁਰੀ ਤਰ੍ਹਾਂ ਮਿਲਿਆ ਹੋਇਆ ਸਾਡੇ ਖੂਨ 'ਚ, ਝੂਠ ਬੋਲਣਾ ਔਰ ਪਖੰਡੀ ਗੱਲਾਂ ਕਰਨੀਆਂ। ਸੋ ਅਗਰ ਕੋਈ ਦੂਜੇ ਦੇਸ਼ ਦੀ ਕੋਈ ਸਟੱਡੀ ਕਰਦੀ ਹੈ ਕਿ ਅਸੀਂ ਬੜੇ ਕਰਪਟ ਹਾਂ, ਸਾਡੀ ਇਹ ਪ੍ਰੋਬਲਮ ਹੈ, ਅਸੀਂ ਇੱਕਦਮ ਬੜਾ ਨੈਸ਼ਨਲਿਸਟਿਕ ਪ੍ਰਾਈਡ ਮੰਨ ਕੇ ਕਹਿੰਦੇ ਜੀ ਇਹ ਝੂਠ ਬੋਲ ਰਹੇ ਨੇ, ਅਸੀਂ ਕਿਉਂ ਨਾ ਆਪਣਾ ਘਰ ਠੀਕ ਕਰੀਏ, ਕਿਉਂ ਨਹੀਂ ਆਪਾਂ ਰਿਫੋਰਮਸ ਲਿਆਈਏ ਸਿਸਟਮਸ ਵਿੱਚ। ਮੈਂ ਨਹੀਂ ਕਹਿੰਦਾ ਕਿ ਆਪਾਂ ਕਿਸੇ ਨੂੰ ਟਾਰਗੇਟ ਕਰੀਏ, ਪਰਸਨੈਲਿਟੀਜ਼ ਨੂੰ ਟਾਰਗੇਟ ਕਰਨਾ ਦਾ ਲੌਂਗ ਟਰਮ ਰਿਫੋਰਮ ਨਹੀਂ ਹੈ। ਬਾਦਲ ਨੇ ਅਮਰਿੰਦਰ ਨੂੰ ਜੇਲ੍ਹ ਪਾਤਾ, ਉਹਨੇ ਉਹਨੂੰ ਜੇਲ੍ਹ 'ਚ ਪਾਤਾ, ਦੈਟ ਇਜ਼ ਨੋਟ ਰਿਫੋਰਮ। ਰਿਫੋਰਮ ਇਜ਼ ਕਿ ਜਦ ਤੁਸੀਂ ਇੰਸਟੀਟਿਊਸ਼ਨਸ ਆਫ ਗਵਰਨੈਂਸ ਨੂੰ ਰਿਫੋਰਮ ਕਰੋ, ਜਿਸ ਤਰ੍ਹਾਂ ਤੁਸੀਂ ਪ੍ਰਿਵੈਂਸ਼ਨ ਆਫ ਕਰਪਸ਼ਨ ਐਕਟ ਵਿੱਚ ਰਿਫੋਰਮਸ ਲੈ ਕੇ ਆਓ ਕਿ ਜਿਹੜੇ ਤੁਹਾਡੇ ਬੰਦੇ ਇਨਵੈਸਟੀਗੇਟ ਕਰ ਰਹੇ ਉਹਨਾਂ ਨੂੰ ਤੁਸੀਂ ਸੇਫਟੀ ਆਫ ਟੈਨਿਓਰ ਦਿਓ, ਉਹਨਾਂ ਨੂੰ ਤੁਸੀਂ ਹਿਲਾ ਨਹੀਂ ਸਕਦੇ, ਉਹਨਾਂ ਦੀ ਜਿਹੜੀ ਪ੍ਰੋਸੀਕਿਊਸ਼ਨ ਪ੍ਰਪੇਅਰ ਹੋਏਗੀ ਉਹ ਗਵਰਨਮੈਂਟ ਤੋਂ ਅਲੱਗ ਇੱਕ ਪ੍ਰੋਸੀਕਿਊਸ਼ਨ ਵਿੰਗ ਹੋਏ, ਯੂ ਨੋ ਦੀਜ਼ ਆਰ ਇੰਸਟੀਟਿਊਸ਼ਨਲ ਰਿਫੋਰਮ ਜਿਹਦੇ ਨਾਲ ਕਰਪਸ਼ਨ ਸਾਡੇ ਦੇਸ਼ ਵਿੱਚ ਘੱਟ ਹੋਏਗਾ। ਇੱਕ ਲੋਕ ਆਯੋਗਤਾ ਜਾਂ ਲੋਕਪਾਲ ਅਪੁਆਇੰਟ ਕਰੀਏ, ਉਹਨੂੰ ਪਾਵਰਸ ਦੀਜੀਏ। ਹੁਣ ਪੰਜਾਬ ਵਿੱਚ ਲੋਕਪਾਲ ਤੋਂ ਅਪੁਆਇੰਟ ਹੋ ਜਾਂਦਾ, ਉਹਨੂੰ ਕਿੰਨੀਆਂ ਪਾਵਰਸ ਨੇ ਵਿਚਾਰਿਆਂ ਨੂੰ? ਉਹ ਰਿਪੋਰਟਾਂ ਦੇਈ ਜਾਂਦਾ ਹੈਗਾ, ਹੁਣ ਤਾਂ ਹੈਗਾ ਨਹੀਂ, ਰਿਪੋਰਟਾਂ ਦੇਈ ਜਾਂਦਾ, ਔਰ ਦੇ ਆਰ ਗੈਦਰਿੰਗ ਡਸਟ। ਸੋ ਜਦ ਤੱਕ ਆਪਾਂ ਲੋਕਪਾਲ ਨੂੰ ਪਾਵਰਸ ਨਹੀਂ ਦਿੰਦੇ, ਇੱਕ ਇਨਵੈਸਟੀਗੇਟਿਵ ਵਿੰਗ ਨਹੀਂ ਦਿੰਦੇ, ਹੁਣ ਲੋਕਪਾਲ ਗਵਰਨਮੈਂਟ ਅਪੁਆਇੰਟ ਕਰਦੀ ਹੈ ਵਿਦ ਕੰਸਲਟੇਸ਼ਨ ਓਪੋਜੀਸ਼ਨ, ਡੀਜੀ ਜਿਹੜਾ ਪੁਲਿਸ ਅਫਸਰ ਹੁੰਦਾ ਉਹ ਗਵਰਨਮੈਂਟ ਅਪੁਆਇੰਟ ਕਰਦਾ, ਠੀਕ ਹੈ, ਉਹਨੂੰ ਕੋਈ ਇਨਫੋਰਸਮੈਂਟ ਮਸ਼ੀਨਰੀ ਇਨਵੈਸਟੀਗੇਟਿਵ ਮਸ਼ੀਨਰੀ ਨਹੀਂ ਹੁੰਦੀ, ਤਾਂ ਲੋਕਪਾਲ ਕੀ ਕਰ ਲੂਗਾ? ਫਿਰ ਇਹਦੀ ਰਿਪੋਰਟ ਜਿਹੜੀ ਹੈ ਲੋਕਪਾਲ ਦੀ ਉਹ ਲੈਂਗੁਏਜਸ, ਉਹਦਾ ਕੋਈ ਐਕਸ਼ਨ ਨਹੀਂ ਹੁੰਦਾ। ਸੋ ਇਹ ਸਾਰੇ ਡਰਾਮੇ ਹੈਗੇ ਲੋਕਾਂ ਦੀ ਅੱਖਾਂ ਵਿੱਚ ਧੂਲ ਪਾਉਣ ਵਾਲੀ। ਔਰ ਇਹ ਜਿਹੜੀ ਫਰੈਂਡਲੀ ਮੈਚ ਵਾਲੀ ਗੱਲ ਹੈ, ਇੱਕ ਹੋਰ ਇਹਦਾ ਬੜਾ ਕਲੋਜ਼ ਪੈਰਲਲ ਹੈ ਕਿ 2017 ਦੀ ਇਲੈਕਸ਼ਨ ਵਿੱਚ ਇੱਕ ਬੜਾ ਇਲਜ਼ਾਮ ਆਇਆ ਸੀ ਅਕਾਲੀਆਂ ਔਰ ਕਾਂਗਰਸ 'ਤੇ ਕਿ ਇਹਨਾਂ ਨੇ ਆਪਣੀ ਟੈਕਟੀਕਲ, ਔਰ ਬੀਜੇਪੀ ਇਨਵੋਲਵ ਸੀ, ਟੈਕਟੀਕਲ ਵੋਟਿੰਗ ਨਾਲ ਆਮ ਆਦਮੀ ਪਾਰਟੀ ਨੂੰ ਬਾਹਰ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਉਹ 'ਚੋਂ ਸਕਸੀਡ ਵੀ ਕੀਤੇ। ਇਹਨਾਂ ਨੇ ਆਪਣੀ ਵੋਟ ਟ੍ਰਾਂਸਫਰ ਵੀ ਕੀਤੀਆਂ ਇੱਕ ਦੂਜੇ ਨੂੰ ਕਿ ਆਮ ਆਦਮੀ ਪਾਰਟੀ ਬਾਹਰ ਰਹੇ, ਇਹ ਵੀ ਇਹਨਾਂ 'ਤੇ ਇਲਜ਼ਾਮ ਲੱਗਿਆ ਸੀ ਫਰੈਂਡਲੀ ਮੈਚ ਦਾ। ਸੋ ਆਈ ਥਿੰਕ ਇਟ ਇਜ਼ ਨੋਟ ਈਜ਼ੀ ਫੋਰ ਐਨੀਬਡੀ, ਔਰ ਮੈਨੂੰ ਸਿੰਪਥੀ ਹੈ ਅਕਾਲੀ ਦਲ ਦੇ ਜਿਹੜੇ ਰਿਪ੍ਰੈਜੈਂਟੇਟਿਵ ਨੇ ਕਿ ਉਹਨਾਂ ਨੇ ਇੱਕ ਬੜਾ ਡਿਫੀਕਲਟ ਪੋਜੀਸ਼ਨ ਉਹਨਾਂ ਨੂੰ ਦੇ ਦਿੱਤੀ ਹੈ ਤੁਸੀਂ ਟੂ ਡਿਫੈਂਡ ਆਲ ਦਿਸ, ਕਿਉਂਕਿ ਫੈਕਟਸ ਆਰ ਫੈਕਟਸ, ਉਹਦੇ ਤੁਸੀਂ ਭੱਜ ਨਹੀਂ ਸਕਦੇ, ਚਾਹੇ ਜਿੰਨਾ ਮਰਜ਼ੀ ਅਸੀਂ ਪ੍ਰੋਪਾਗੈਂਡਾ ਜਾਂ ਰਿਟੋਰੀਕਲ ਗੱਲਾਂ ਕਰ ਲਈਏ। 2016 ਵਿੱਚ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਸਕੈਮ ਅਕਾਲੀਆਂ ਨੇ ਹੀ ਵੀਕਨ ਕੀਤਾ ਅਗੇਂਸਟ ਅਮਰਿੰਦਰ। 2017 ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਰਿਵਿਊ ਐਪਲੀਕੇਸ਼ਨ ਮੂਵ ਹੋਈ ਹੈ, ਔਰ ਤੁਸੀਂ ਇਹ ਦੇਖੋ ਕਿ 2006 ਵਿੱਚ ਜਦ ਇਹ ਲੁਧਿਆਣਾ ਇੰਪਰੂਵਮੈਂਟ ਟਰੱਸਟ ਸਕੈਮ ਪਹਿਲਾਂ ਉੱਠਿਆ ਸੀ, ਅਮਰਿੰਦਰ ਵਾਜ਼ ਇਨ ਪਾਵਰ, ਔਰ ਉਹ ਸਕੈਮ ਉਹਨਾਂ ਨੇ ਬੜੀ ਜ਼ੋਰ ਦੀ ਉਠਾਇਆ ਔਰ ਉਸ ਸਕੈਮ ਨਾਲ ਅਮਰਿੰਦਰ ਦੇ ਪੋਲੀਟੀਕਲ ਪ੍ਰੋਸਪੈਕਟਸ ਹਿੱਟ ਹੋਏ ਔਰ ਉਹ ਇਲੈਕਸ਼ਨ ਹਾਰ ਗਿਆ। ਲੁਧਿਆਣਾ ਇੰਪਰੂਵਮੈਂਟ ਸਕੈਮ ਵਾਜ਼ ਅ ਵੈਰੀ ਇੰਪੋਰਟੈਂਟ ਫੈਕਟਰ ਇਨ ਅਮਰਿੰਦਰ ਡਿਫੀਟ, ਠੀਕ ਹੈ, ਪਰ ਉਹਦੇ ਬਾਅਦ ਦੇਖੋ
अकाली ओही गल भुल जाते हैं। अमरिंदर अज अकाली दी करप्शन की गल करेगा तो कभी कोलियांवाली नूं अरैसट कर लिया, कभी इन्हां दा पुराना एस एस पी जिहड़ा अकालिया का खास सी उहनूं अरैसट कर लिया। अज जिहड़े बादल दी जिहड़े इल्जाम लग रहे ने बादल फैमिली ते उह ते अमरिंदर सिंह बिल्कुल चुप है, की वजह उहदी? ठीक है जगमोहन सिंह पट्टी साहब, एक गल उन्होंने कही है साबका एस एस पी ने कि इस कैंसलेशन तो पहले एक बार मैनूं सुनिया जावे, अदालत सुनेगी? बिल्कुल अदालत सुनेगी, क्योंकि जिस भी अदालत ने पहुँचना होंगे किसी सिटे पर पहुँचना होंगे जिहड़ा कंप्लेनेंट होंगे या इन्वेस्टिगेटिंग ऑफिसर होंगे उसका राइट है। अगली तरीक से कुछ हो सकता है? अगली तरीक से बिल्कुल हो सकता और अगली तरीक 26 जुलाई बिल्कुल अगली तरीक से यह गल सामने आ सकती है और जो अपना पक्ष रखना चाहते हैं उसनू कोर्ट जी है किसी की मुश्किल बढ़ सकती है मुख्यमंत्री या होर जो इस केस में है मुश्किल बढ़ सकती है? बिल्कुल मुश्किल बढ़ सकती है और इस चीज़ नूं मैं एक चीज़ होर दस दिया, जदों दा विजिलेंस डिपार्टमेंट बनया और ये आम तौर पर होम डिपार्टमेंट के थले हुंदा है और विजिलेंस डिपार्टमेंट ने जिन्नियां भी कार्रवाइयां कीतियां जां जिस तरह दियां भी कीतियां वो काफ़ी ध्यान गोच रहे ने लोगों के, जिहदे विच अगर जे मैं ये कहां भी इहदे विच कोई खास सिट्टे जां नतीजे नहीं आए तो इहदे विच कोई गलत गल नहीं कह रहा। चलो एक छोटा जिहा ब्रेक लैने, ब्रेक तो वापस आवांगे। सारा कुछ विजिलेंस दे साबका एस एस पी ही नहीं है कि जां उही सारा कुछ है कि है घोटाले सेंटर ते क्यों खिचड़ी हो रही हैगी है? विजिलेंस दे साबका एस एस पी कमरजीत सिंह संधू खुद किन्ने पाक साफ है कि है यह सवाल भी पुछना बनता, ब्रेक तो बाद आगे पुछांगे। सिटी सेंटर घोटाले दे विच नवे इल्जामां ने किस दीआं मुश्किलां बताईआं? विक्रमजीत मैं आखिरी हिस्से दे विच चर्चा दे विच मैं एक सवाल जरूर करना चाहुंदा सीगा, कंवरजीत संधू खुद किन्ने पाक साफ है? देखो जी ये पंजाब पुलिस की एक कल्चर हैगा कि हर पुलिस ऑफिसर दे कोई ना कोई प्रॉब्लम होंदी है, कोई केस होंदा है, वो दब के बैठा रहिंदा क्योंकि पुलिस एक दूजे नूं बचांदी है। लेकिन जब पोलिटिकल पावर चेंज करती है तो उन्होंने एक हैंडल चाहिए होंदा है एक पुलिस ऑफिसर से, वह कहिंदा तू जा तो तू साडे मुताबिक इशारे ते काम कर नहीं तो असी तेरा केस कट लाँगे, ठीक है ना। सो तुसी देखो कंवरजीत सिंह संधू दे भी उन्हें एक नाम लिता है सुरजीत गरेवाल, सुरजीत गरेवाल पुरानी सरकार दे काफ़ी क्लोज रहा, मिस्टर सैनी दे बड़े क्लोज रहा, जो डी जी पी भी रहे और एडिशनल डायरेक्टर जनरल विजिलेंस भी रहे, उन्होंने खास बंदे सीगे। उन्हों इन्होंने वो भी आई थिंक अकॉर्डिंग टू मिस्टर संधू ये लुधियाना सिटी सेंटर स्कैम के इन्वेस्टिगेशन इन्वॉल्व सके तो कहते उन्होंने चुप कराने ली और हैरस करने ली उन्होंने उत्ते केस पा के अरैसट करता, टॉर्चर भी किया, ठीक है। शिव कुमार शर्मा का भी नेम नाम लिता उन्होंने, शिव कुमार शर्मा से भी अजकल दी अज दी पंजाब पुलिस पिछे पई हुई हैगी, दे आर हाउंडिंग हिम एंड हाउंडिंग हिम और वट एवर, और मैं नहीं कह रहा कि एक फॉल्स केस होंदा है, वो जेन्युइन होंदा है कि उन्होंने पुलिस ऑफिसर ने गलत काम किए होंगे पर वो दबे रहेंगे ने, ठीक है। पर जब पोलिटिकल पावर चाहती है कि तुम काम करो नहीं मानता वो फिर वो केस कट लेते। संधू साहब ने आज आप बचाने लिए तो नहीं किया, ये भी हो सकता है कि बचाने, बट देखो जो सब तो वड्डी गल आप देखी आप भुल जाइए कि कौन की कह रहा, मिस्टर संधू की कह रहे हैं, अकाली की कह रहे हैं, कांग्रेस की कह रही है, आम आदमी पार्टी की कह रही है, फॉरगेट इट। आप जी एविडेंस हैगी है जो 42 किलो की चार्जशीट आई है वो स्पेसिफिक थिंग्स आर नेम्ड, उन्हों आप एग्जामिन करिए कि वह झूठ हैगा कि अमृतसर इंप्रूवमेंट स्कैम झूठ सीगा, ठीक है कि बादल और अमरिंदर अज उन्होंने खिलाफ कोई केस ही नहीं हैगा, वो दुद्ध धुले हुए ने। मैं ये गल आम सवाल मेरा लोगों को यह हैगा कि ये जी बादल और अमरिंदर फैमिली हैगी ने यह दुद्ध धुले हुए ने अकॉर्डिंग टू दी एविडेंस जो लॉ ने प्रोसैस की है। ठीक है मैं आ रहा नीरगल साहब, अमरिंदर सिंह जी इस सवाल का जवाब तो दो जवाब तुसी आपे ही देता इन्होंने भाई साहब ने कि भाई जिहड़ा वो खुद ही किन्ना एक पाक साफ ने तुसी उन्हें छड़ दो उन्हें छड़ दो उन्होंने ये भी नाल कहा भी उन्होंने छड़ दो तुसी वो गल तो फड़ी नहीं। सवाल यह है कि दोनों वड्डियां वड्डियां फैमिलीज है वो किन्नियां पाक साफ है? देखो एलीगेशन जिहड़ा बंदा पॉलिटिक्स हुंदा एलीगेशन उस ते लगदे हुंदे आ लेकिन एलीगेशन नूं प्रूव करन लई मटीरियल चाहिदा, वो मटीरियल जिहड़ा है वो मटीरियल देना विजिलेंस ने पुलिस ने वो सारे जिहड़े है वो एडा सौखा नहीं हुंदा, उन्हूं कलेक्ट करना ते उन्हूं कोर्ट ऑफ लॉ दे विच प्रोड्यूस करना ये बहुत टीडियस काम है। एक गल मैं कहां हिंदुस्तान दे विच गवांडी देश है पाकिस्तान जिहदे विच नवाज शरीफ नूं पनामा पेपर मिल केस दे विच उन्हां नूं 3 महीने दे विच अपनी गद्दी गवानी पई और हुण उन्होंने करप्शन केस के भी सज़ा भी हो गई है। इस वेले वो पाकिस्तान के 25 जुलाई में जड़ियाँ चोणा हो रही हैं और प्यो और धी और जवाई
तीनों जने जेल दे विच ने और सजा भुगत रहे ने और उन्हां दी एप्लीकेशन जिहड़ी है लग चुकी है, अपील लग चुकी है उन्हां दी कि साढ़े हिंदुस्तान दे विच कोई ऐसा काम होया, असी पाकिस्तान दा सिस्टम जिहड़ा कहने बहुत खराब है, लेकिन जे असी अपने सिस्टम वल इस चीज़ नूं मद्देनज़र रख के गौर फरमाइए तां इहदा जिहड़ा जवाब है ਉਹ ਆਮ ਲੋਕਾਂ ਦੀ ਜਨਤਾ ਦੇਏਗੀ ਕਿ ਪੰਜਾਬ ਦੇ ਵਿੱਚ ਪੋਲੀਟੀਸ਼ੀਅਨਸ ਦੇ ਹੱਕਾਂ ਦਾ ਘਾਣ ਹੋ ਰਿਹਾ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਜਾਂ ਆਮ ਲੋਕਾਂ ਦਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਜਾਂ ਡੈਮੋਕ੍ਰੇਸੀ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਇੱਕ ਆਪਣੇ ਆਪ ਹੀ ਸਵਾਲ ਹੈ। ਠੀਕ ਹੈ ਨੀਲ ਗਰਗ ਸਾਹਿਬ, ਤੁਸੀਂ ਆਪਦੇ ਆਪ ਨੂੰ ਕਹਿੰਦੇ ਆਮ ਆਦਮੀ ਪਾਰਟੀ, ਅਸੀਂ ਆਮ ਆਦਮੀ ਦੀ ਗੱਲ ਕਰਦੇ ਹਾਂ, ਆਮ ਆਦਮੀ ਤਾਂ ਹੁਣ ਇਹ ਪੁੱਛ ਰਿਹਾ ਵੀ ਸਾਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਵੀ ਘੁਟਾਲਾ ਹੋਇਆ ਕੀ ਸੀਗਾ ਅਤੇ ਨੁਕਸਾਨ ਹੋਇਆ ਕੀ ਹੈ, ਉਹਨਾਂ ਨੂੰ ਸਮਝਾਉਂਗੇ ਕਿਵੇਂ ਹੁੰਦਾ? ਮੈਂ ਉਹੀ ਕਹਿ ਰਿਹਾ ਜਦੋਂ ਜਾਨੀ ਕਿ ਜਿਹੜੇ ਸਾਬਕਾ ਜਸਟਿਸ ਸੁਪਰੀਮ ਕੋਰਟ ਦੇ ਮਿਸਟਰ ਲੋਹਾਟੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਅਵਾਰਡ ਪਾਸ ਕੀਤਾ 16 ਨਵੰਬਰ 2016 ਨੂੰ, ਉਹਨੇ ਜਦੋਂ ਮੈਂਸ਼ਨ ਕੀਤਾ ਕਿ ਜੇ ਰਿਪੋਰਟ ਇਹ ਜਾਨੀ ਕਿ ਕੈਂਸਲ ਹੁੰਦੀ ਹੈ ਤਾਂ ਪੰਜਾਬ ਨੂੰ 12,500 ਕਰੋੜ ਰੁਪਈਏ ਦਾ ਨੁਕਸਾਨ ਆ, ਉਹਦੀ ਭਰਪਾਈ ਕੌਣ ਕਰੇਗਾ? ਬਾਦਲ ਪਰਿਵਾਰ ਕਰੇਗਾ ਜਾਂ ਕੈਪਟਨ ਪਰਿਵਾਰ ਕਰੇਗਾ? ਅਤੇ ਹੁਣ ਵਿਕਰਮਜੀਤ ਜੀ ਨੇ ਇੱਕ ਮਸਲਾ ਉਠਾਇਆ ਕਿ ਸੰਧੂ ਸਾਹਿਬ ਦੇ ਉੱਤੇ ਉਹਨਾਂ ਦੇ ਕੋਈ ਪਾਕ ਸਾਫ਼ ਨਹੀਂ ਹੈਗੇ, ਉਹ ਜਾਂਚ ਦਾ ਵਿਸ਼ਾ ਹੈ, ਉਹਦੀ ਜਾਂਚ ਬਿਲਕੁਲ ਕਰੋ, ਕਰਨੀ ਬਣਦੀ ਜਿਹੜਾ ਦੋਸ਼ੀ ਹੈ, ਪਰ ਕੀ ਇਹਦੇ ਨਾਲ ਸਿਟੀ ਸੈਂਟਰ ਘੁਟਾਲੇ ਨੂੰ ਤੁਸੀਂ ਬੰਦ ਕਰ ਦਿਓਗੇ, ਰਿਪੋਰਟ ਨੂੰ ਬੰਦ ਕਰ ਦਿਓਗੇ? ਤੁਸੀਂ ਇੱਕ ਚੀਜ਼ ਦੇਖੋ ਸਰ, ਪਿਛਲੇ 20-25 ਸਾਲਾਂ ਵਿੱਚੋਂ ਇਹ ਮੋਰ ਔਰ ਲੈਸ ਇਹਨਾਂ ਦੋਨਾਂ ਪਰਿਵਾਰਾਂ ਦਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਸ਼ਾਸਨ ਰਿਹਾ, ਇਹਨਾਂ 20-25 ਸਾਲਾਂ 'ਚ ਪੰਜਾਬ ਦੇ ਜੁੰਮੇ 2,14,000 ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ, ਸਾਰੇ ਜਿਹੜੇ ਲੀਡਰ ਸੀ ਉਹਨਾਂ ਦੀ ਤਾਂ ਪ੍ਰੋਫਿਟ ਕਈ ਗੁਣਾ ਵੱਧ ਗਈਆਂ ਔਰ ਪੰਜਾਬ ਕਰਜ਼ਾਈ ਹੋ ਗਿਆ, ਇਹ ਘਪਲੇ ਨਹੀਂ ਤਾਂ ਹੋਰ ਕੀ ਹੈ? ਪੰਜਾਬ ਕਿੱਦਾਂ ਕਰਜ਼ਾਈ ਹੋ ਗਿਆ ਅਤੇ ਇਹ ਕਿੱਦਾਂ ਜਾਨੀ ਕਿ ਇੰਨੇ ਵੱਡੇ ਵੱਡੇ ਧਨਾੜ ਬਣ ਗਏ? ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਜੇ ਸਾਡੀ ਸਰਕਾਰ ਆ ਜਾਂਦੀ, 49 ਦਿਨਾਂ ਦੀ ਸਰਕਾਰ ਆਈ ਸੀ ਦਿੱਲੀ ਦੇ ਵਿੱਚ, ਅੰਬਾਨੀਆਂ ਦੇ ਖਿਲਾਫ ਜਾਨੀ ਕਿ FIR ਕੱਟੀ, ਸ਼ੀਲਾ ਦੀਕਸ਼ਿਤ ਦੇ ਅਗੇਂਸਟ FIR ਕੱਟੀ, ਪਰ ਜਦੋਂ ਦੁਬਾਰਾ ਸਰਕਾਰ ਆਈ ਮੋਦੀ ਨੇ ਆਉਂਦੀ ਜਿਹੜੀ ACB ਸੀ, ਬਿਊਰੋ ਸੀ, ਜਾਨੀ ਕਿ ਵਿਜੀਲੈਂਸ ਬਿਊਰੋ ਸੀ, ਉਹ ਸਾਡੇ ਤੋਂ ਵਾਪਸ ਲੈ ਲਈ। ਅਤੇ ਜੇ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੀ ਨਾ, ਇਹਨਾਂ ਦਾ ਕਾਹਦਾ ਸੀ ਨਿਪਟਾਰਾ ਕਰ ਦਿੱਤਾ ਹੁੰਦਾ? ਇਹ ਪੰਜਾਬ ਦਾ ਦੁਖਾਂਤ ਰਿਹਾ ਕਿ ਇਹ ਪਾਰਟੀਆਂ ਮਿਲ ਗਈਆਂ ਆਪਸ ਦੇ ਵਿੱਚ, ਘਿਓ ਖਿਚੜੀ ਹੋ ਗਈਆਂ, ਮਿਲ ਕੇ ਵੋਟ ਦਾ ਜਾਨੀ ਕਿ ਵਟਾਂਦਰਾ ਕੀਤਾ ਇਹਨਾਂ ਨੇ ਔਰ ਸਾਨੂੰ ਸੱਤਾ ਤੋਂ ਬਾਹਰ ਰੱਖਿਆ। ਦਿਸ ਵਾਜ਼ ਵਨ ਆਫ ਦਾ ਪੋਲੀਟੀਕਲ ਮੂਵਸ ਕਿ 2017 ਇਲੈਕਸ਼ਨ ਵਿੱਚ ਕਾਂਗਰਸ ਔਰ BJP ਔਰ ਅਕਾਲੀਆਂ ਵਿੱਚ ਇੱਕ ਜੋ ਇਲਜ਼ਾਮ ਲੱਗਦਾ, ਇੱਕ ਅੰਡਰਸਟੈਂਡਿੰਗ ਰਹੀ ਕਿ ਅਗਰ ਆਮ ਆਦਮੀ ਪਾਰਟੀ ਕਿਤੇ ਆ ਗਈ ਪਾਵਰ ਵਿੱਚ ਤਾਂ ਇਹਨਾਂ ਨੇ ਤਾਂ ਸਾਰੀ ਇਹਨਾਂ ਨੇ ਚਿੱਠੇ ਖੋਲ ਲੈਣੇ ਸਾਡੇ, ਪਰ ਅਗਰ ਉਹਨਾਂ ਨੂੰ ਬਾਹਰ ਰੱਖਿਆ ਜਾਏਗਾ ਤਦ ਇਹਨਾਂ ਦੀ ਬੜੀ ਕੰਫਰਟੇਬਲ ਅੰਡਰਸਟੈਂਡਿੰਗ ਹੈ ਬਿਟਵੀਨ ਦ ਬਾਦਲ ਫੈਮਿਲੀ, ਅਮਰਿੰਦਰ ਫੈਮਿਲੀ, ਔਰ ਇਹ ਟਰੈਕ ਰਿਕਾਰਡ ਵੀ ਪ੍ਰੂਵ ਕਰ ਰਿਹਾ ਕਿ ਦੇ ਆਰ ਗੈਟਿੰਗ ਮੋਰ ਐਂਡ ਮੋਰ ਕੰਫਰਟੇਬਲ ਵਿਦ ਈਚ ਅਦਰ। ਚਲੋ ਦੇਖੋ, ਇਲਜ਼ਾਮ ਇਸ ਇਲਜ਼ਾਮ ਜਿੰਨੇ ਮਰਜ਼ੀ ਲਾ ਜਾਓ, ਇਲਜ਼ਾਮ ਤਾਂ ਕੇਜਰੀਵਾਲ ਤੇ ਵੀ ਲੱਗਦਾ ਕਿ ਉਹ ਪੰਜਾਬ 'ਚ ਸਰਕਾਰ ਹੀ ਨਹੀਂ ਬਣਾਉਣਾ ਚਾਹੁੰਦੇ ਸੀ, ਕਿ ਬਰਾਬਰ CM ਨਹੀਂ ਬਣਨਾ ਚਾਹੀਦਾ ਮੇਰੇ ਕੋਈ, ਕਿ ਮੇਰੇ ਤੋਂ ਪਾਵਰਫੁਲ ਹੋ ਜਾਏਗਾ ਪੰਜਾਬ ਦਾ CM, ਮੇਰੇ ਕੋਲ ਪਾਵਰ ਕੋਈ ਨਹੀਂ ਹੈ ਜੇ ਪੰਜਾਬ ਦਾ ਮੁੱਖ ਮੰਤਰੀ। ਸਰ ਸਾਡੇ ਲਈ ਦਾ ਇਲਜ਼ਾਮ ਤਾਂ ਜਿੰਨੇ ਮਰਜ਼ੀ ਲਾ ਜਾਓ, ਇਲਜ਼ਾਮਾਂ ਦਾ ਕੋਈ ਐਂਡ ਨਹੀਂ, ਮੁਲਕ ਇੰਪੋਰਟੈਂਟ ਹੈ, ਪੰਜਾਬ ਇੰਪੋਰਟੈਂਟ ਹੈ, ਪੰਜਾਬ ਦਾ ਇੰਪੋਰਟੈਂਟ ਨਹੀਂ, ਇਲਜ਼ਾਮਾਂ ਦਾ ਕੋਈ ਐਂਡ ਨਹੀਂ ਹੈ। ਮੈਂ ਲਾਸਟ ਕਮੈਂਟ ਰੱਖ ਲੈਣੀ ਆ, ਇੱਕ ਤੁਸੀਂ ਗੱਲ ਕੀ ਹੈ ਕਿ ਆਪਸ ਵਿੱਚ ਅੰਡਰਸਟੈਂਡਿੰਗ ਹੈ ਕੀ ਹੈ, ਮੈਂ ਇੱਕ ਅੰਡਰਸਟੈਂਡ ਕਰਨਾ ਚਾਹੁੰਦਾ ਚੀਜ਼ ਕਿ ਮਸਲਾ ਇਹ ਉਠਾਇਆ ਜਾ ਰਿਹਾ ਕਿ ਪੰਜਾਬ ਤੋਂ ਬਾਹਰ ਲਿਜਾਇਆ ਜਾਵੇ ਪੂਰਾ ਮਾਮਲਾ, ਉਹਦੇ ਨਾਲ ਸਮੱਸਿਆ ਦਾ ਹੱਲ ਹੋ ਜੂਗਾ? ਨਹੀਂ ਦੇਖੋ, ਅਗਰ ਦੇਖੋ ਚੌਟਾਲਾ ਨੂੰ ਵੀ ਜਾਂ ਜੇਲ੍ਹ ਕੀਤਾ ਹਰਿਆਣਾ ਵਿੱਚ, ਉਹਨਾਂ CM ਰਹੇ ਨੇ, ਉਹ CBI ਨੇ ਇਨਕੁਆਇਰੀ ਕੀਤੀ ਹੈ, ਸੋ ਦੈਟ ਮੀਨਸ ਇਟ ਵਾਸ ਅਲੂਫ ਫਰੋਮ ਸਟੇਟ ਇਨਫਲੂਐਂਸਿਸ। ਤੁਸੀਂ ਦੇਖੋ ਹਰਿਆਣਾ ਵਿਜੀਲੈਂਸ ਬਿਊਰੋ ਜਾਂ ਹਰਿਆਣਾ ਪੁਲਿਸ ਨੇ ਦੇ ਕੋਈ ਕੇਸ ਇਹ ਜਾ ਨਹੀਂ ਹੈ ਜਿਨ੍ਹਾਂ ਨੇ ਇਹਨਾਂ ਨੇ ਕੋਈ ਫਾਰਮਰ CM ਨੂੰ ਜੇਲ੍ਹ ਭੇਜਿਆ ਹੋਇਆ, ਔਰ ਤੁਸੀਂ ਪਤਾ ਹੀ ਹੈ ਹਰਿਆਣਾ ਦੇ ਕਿੰਨੇ ਵੱਡੇ ਵੱਡੇ ਗੱਲ ਸੁਣੋ, ਇੱਕ ਨਹੀਂ ਮੈਂ ਇਹ ਕਹਿ ਰਿਹਾ ਕਿ ਅਗਰ ਟ੍ਰਾਇਲ ਕੋਈ ਏਜੰਸੀ ਹੋਰ ਵੀ ਕਰਦੀ ਹੈ ਕੀ ਹੈ, ਉਸ ਏਜੰਸੀ ਤੇ ਵੀ ਪੋਲੀਟੀਕਲ ਪ੍ਰਭਾਵ ਰਹੂਗਾ, ਫਿਰ ਸਵਾਲ ਉੱਥੇ ਆਊਗਾ। CBI ਤੇ ਵੀ ਕੁਛ ਤਾਂ ਘਟੇਗਾ ਨਾ? ਨਹੀਂ, CBI ਤੇ ਵੀ ਆਂਦਾ ਹੈ ਪੋਲੀਟੀਕਲ ਪ੍ਰਭਾਵ, ਬਿਲਕੁਲ ਆਂਦਾ ਹੈਗਾ। ਆਈ ਐਮ ਨੋਟ ਸੇਇੰਗ ਦੈਟ, ਬਟ ਆਈ ਐਮ ਸੇਇੰਗ ਰਿਲੇਟਿਵਲੀ ਸਪੀਕਿੰਗ, ਅਗਰ ਕੋਈ ਹੋਰ ਏਜੰਸੀ, ਦੇਖੋ ਕੇਸ ਇਜ਼ ਕਮਿਟਡ ਟੂ ਟ੍ਰਾਇਲ, ਹੁਣ ਰੀਇਨਵੈਸਟੀਗੇਸ਼ਨ ਤਾਂ ਹੁਣ ਨਹੀਂ ਹੋ ਸਕਦੀ, ਬਟ ਜਿਹੜਾ ਟ੍ਰਾਇਲ ਪ੍ਰੋਸੀਜਰ ਹੈ ਉਹ ਅਗਰ ਅਸੀਂ ਸਟੇਟ ਦੇ ਬਾਹਰ ਲੈ ਕੇ ਜਾਂਦੇ ਹਾਂ ਐਟ ਦਿਸ ਸਟੇਜ, ਉਹਦਾ ਕਿੰਨਾ ਫਾਇਦਾ ਹੋਏਗਾ ਵੀ ਡੋਂਟ ਨੋ ਐਗਜੈਕਟਲੀ, ਬਿਕੋਜ਼ ਕੇਸ ਹੁਣ ਕਾਫੀ ਅੱਗੇ ਚਲੇ ਗਏ ਕਿਉਂਕਿ ਇੱਕ ਕੈਂਸਲੇਸ਼ਨ ਰਿਪੋਰਟ ਆਲਰੇਡੀ ਸਬਮਿਟਡ ਹੈ, ਕਲੋਜ਼ਰ ਰਿਪੋਰਟ ਦੇ ਬਿਲਕੁਲ ਨੇੜੇ ਹੈਗਾ, ਇੱਕ ਕੈਂਸਲੇਸ਼ਨ ਹੋ ਰਹੀ ਹੈ। ਕੇਪੀ ਜੀ, ਇੱਕ ਗੱਲ ਤੁਹਾਨੂੰ ਚੇਤਾ ਦਿਆਂ, ਜਦੋਂ ਅਕਾਲੀ ਗਵਰਨਮੈਂਟ ਆਈ ਸੀ 2007 ਵਿੱਚ, ਉਹਨਾਂ ਨੇ ਹਰੀਸ਼ ਰਾਏ ਟਾਂਡਾ ਕਮੇਟੀ ਬਣਾਈ ਸੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ, ਔਰ ਉਹਨਾਂ ਨੇ ਜੋ ਉਹਨਾਂ ਨੇ ਤੱਥ ਕੱਢੇ ਸੀਗੇ, ਸਾਰਾ ਕੁਝ ਕੀਤਾ ਸੀ, ਉਹ ਤੱਥਾਂ ਨੂੰ ਵੀ ਜੇ ਅਸੀਂ ਅੱਖੋਂ ਪਰੋਖੇ ਕਰੀਏ ਜਾਂ ਨਾ ਕਰੀਏ, ਇਹ ਇੱਕ ਆਪਣੇ ਆਪ ਵਿੱਚ ਬੜਾ ਵੱਡਾ ਸਵਾਲ ਹੈ, ਔਰ ਜਿਹਦਾ ਜਵਾਬ ਕੌਣ ਦੇਏਗਾ? ਜਾਂ ਤਾਂ 42 ਕਿਲੋ ਦੇ ਜਿਹੜਾ ਭਾਰ ਹੈ ਚਾਰਜਸ਼ੀਟ ਦਾ, ਉਹਦੇ ਵਿੱਚ ਇਨਕਾਰਪੋਰੇਟਿਡ ਹੋਏਗੀ ਇਹ ਰਿਪੋਰਟ, ਜੇ ਨਹੀਂ ਇਨਕਾਰਪੋਰੇਟਿਡ ਤਾਂ ਇਹ ਕਿੱਥੇ ਗਈ? ਇਹ ਜਿਹੜਾ ਕੇਸ ਸੀਗਾ ਪ੍ਰਕਾਸ਼ ਸਿੰਘ ਬਾਦਲ ਵਰਸਿਸ ਸਟੇਟ ਆਫ ਪੰਜਾਬ ਜਾਂ ਕਈ ਹੋਰ ਕੇਸ ਜਿਹਨਾਂ ਦਾ ਮੈਂ ਹਵਾਲਾ ਦਿਆਂ ਇੱਥੇ, ਉਹਨਾਂ ਦੇ ਵਿੱਚੋਂ ਜੇ ਅਸੀਂ ਇਹ ਦੇਖਿਆ ਜਾਏ ਤਾਂ ਅਜੇ ਘੱਟੋ ਘੱਟ ਇਹ ਕਿਹਾ ਜਾ ਸਕਦਾ ਆਸਾਨੀ ਨਾਲ ਵੀ ਚੰਗੇ ਜੱਜਾਂ ਦੀ ਕੋਈ ਕਮੀ ਨਹੀਂ, ਭਾਵੇਂ 2 ਜਾਂ 4% ਹਨ, ਔਰ ਨਿਆਂ ਜ਼ਰੂਰ ਹੋਏਗਾ,
ਅਮਰਿੰਦਰ ਸਿੰਘ ਤੁਹਾਡਾ ਬਹੁਤ ਧੰਨਵਾਦ, ਨੀਰਗਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਅਤੇ ਕਾਂਗਰਸ ਵੱਲੋਂ ਕੋਈ ਨੁਮਾਇੰਦਾ ਆਇਆ ਨਹੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੇ ਉਹ ਆ ਜਾਂਦੇ ਤਾਂ ਉਹਨਾਂ ਤੋਂ ਕੋਈ ਸਵਾਲ ਪੁੱਛ ਲੈਂਦੇ ਅਤੇ ਪੁੱਛ ਲੈਂਦੇ, ਸਮਝ ਲੈਂਦੇ ਕਹਾਣੀ ਹੈ ਕੀ ਹੈ ਕੀ ਹੈ। ਸਵਾਲ ਇਹ ਹੈਗਾ ਕਿ 40-42 ਕਿਲੋ ਜਿਹੜਾ ਭਾਰ ਦੱਸਿਆ ਜਾ ਰਿਹਾ ਹੈਗਾ ਉਹ ਕੋਰਟ ਵਿੱਚ ਜਾਇਆ ਗਿਆ, ਉਹਦੇ ਵਿੱਚ ਬਹੁਤ ਕੁਛ ਕਿਹਾ ਗਿਆ, ਉਹਦੇ ਸਬੂਤ ਕੀ ਹੈਗੇ ਸੀਗੇ, ਬਹੁਤ ਸਵਾਲ ਉਹਦੇ 'ਤੇ ਹੈਗੇ ਆ, ਪੂਰਾ ਕੇਸ ਚੱਲਿਆ ਹੈਗਾ। ਸਵਾਲ ਇਹ ਨਹੀਂ ਹੈਗਾ ਕਾ, ਸਵਾਲ ਇਹ ਹੈਗਾ ਪੰਜਾਬ ਦੇ ਉੱਤੇ ਲੱਖਾਂ ਕਰੋੜਾਂ ਦਾ ਖਰਚੇ ਦਾ ਭਾਰ ਹੈਗਾ, ਉਹ ਪੰਡ ਤਾਂ ਹੀ ਹੌਲੀ ਹੋਊਗੀ ਜੇ ਭ੍ਰਿਸ਼ਟਾਚਾਰ ਦੀਆਂ ਪੰਡਾਂ ਦਾ ਸਬੂਤ ਸਾਹਮਣੇ ਰੱਖੇ ਜਾਣਗੇ, ਉਹ ਵਸੂਲੀ ਹੋਵੇਗੀ, ਤਾਂ ਹੀ ਪਤਾ ਲੱਗੇਗਾ ਪੰਜਾਬ ਕਰਜ਼ ਮੁਕਤ ਕਿਵੇਂ ਹੋਵੇਗਾ। ਜੇ ਇਹੋ ਜਿਹੇ ਫਰੈਂਡਸ਼ਿਪ ਮੈਚ ਚੱਲਦੇ ਰਹੇ ਕਿ ਉਹ ਖਿਚੜੀ ਹੁੰਦੀ ਰਹੀ ਤਾਂ ਪੰਜਾਬ ਕਰਜ਼ੇ ਦੇ ਭਾਰ ਹੇਠ ਦੱਬਦਾ ਹੀ ਰਹੇਗਾ, ਅਤੇ ਇਵੇਂ ਹੀ ਘੁਟਾਲਿਆਂ ਦੇ ਭਾਰ ਹੇਠ ਵੀ ਦੱਬਦਾ ਰਹੇਗਾ। ਬਹੁਤ ਧੰਨਵਾਦ।